तो तुम वेखो वे जिस वक्त यह घटना वापरती उस वे भाई साहब होनी जो मौजूद ने सेवादार वो अपना सोधर रहरा साहब जी का पाठ शाम का चलता है सिर ते रुमाल बन के वापस जाते हैं उन्नी देर चो बंदा उची उची बोलना शुरू कर दिंदा भी हिंदू राष्ट्र बनाना है मोदी राज बनाना है वो ये गल्ला कहिंदा होया नाल दे नाल अपनी पेंट उतार दिंदा गुरुद्वारे में तुमने आग किस चीज को लगाई आग किस चीज को लगाई आग किस चीज को लगाई कहां लगी आग कहां जलाए ये कहां जलाए थल्ले ले जाके फिर ओदे कोलो पुछगछ भी नाल करदे ने नाल ओनु जेड़ा थोड़ा इस गल नु लेके झिड़कदे ने डांटदे ने दो चार लांदे भी ने ओदे ते ओ बंदा उत्थे भी चलो अपनी जो बयान दे रहा उसी उत्थे जो मैं रिकॉर्ड किया उसी संगत दे नाल भी सांझा कर लांगे फिर वो थल्ले जाके गल होर कहिंदा पिया कि मैंने देखा है कि आप मैं अमृतसर वगैरह में जहाँ भी होता है वो आप बंदे को मार देते हो तो मैं तो मरने के लिए आऊँ मार दूँ जी हाँ नाल एक गल होर कह रहा है वो कह रहा है मेरे को बड़े मंदिर वालों ने भेजा है भी जाके कर तो भरा जो आता है वो नाल डाकूमेंट लैके आ रहा भी ये मैंटली अफसर चलता है अच्छा डॉक्यूमेंट दिखाई है उन्हें हाँ वो डॉक्यूमेंट ना लेके आया झूठ बोलता है आग लगाई अंदर गुरुद्वारे दे विच और पेंट खोली अपनी उधर पेशाब करने गुरुद्वारे आग लग गया उसे कहते हैं मैं देखो मेरा हाथ वहां जला उत्थे हुण जिहड़ा सवाल उठता है उत्थे ये उठता है भी इन्नी छेती डॉक्यूमेंट पहलां दे पहलां ही लै के बंदा नाल आ रहा जबकि अमूमन इहो जिही घटना वापरदी है ना जदों वाहिगुरू जी का खालसा वाहिगुरू जी की फतेह संगत जी तुसी देख रहे हो काल चैनल इस टाइम असी गलबात करांगे कि दिल्ली दे विच जो खजान बस्ती गुरुघर दे विच जो बेअदबी हुई है उसकी तस्वीरां भी असी तुहाडे तक पहुँचाईयां सीगियां कि किस तरीके संगत उत्थे इकट्ठी हुई है कौन बंदा आ के गुरुघर दे विच जो अश्लील हरकतां करदा और उसनू संगत बाद चो काबू करदी है उसके पिछे असी जो दिल्ली सिख गुरुआ प्रबंधक कमेटी के जनरल सकत्तर सी वह भी पहुँचे सी थाने वो सारी तस्वीरां भी पहुँचाईया गुरुद्वारा साहब के प्रधान साहब ने की किया सी वह भी तुहानू सुनाया कुछ होर भी जो कि उस दे विच पिछे कारण हो सकते हैं डिटेल दे विच गलबात असी करांगे साडे नाल जो कि साडे दिल्ली के पतवंते सज्जन वीर हरविंदर सिंह जी वो अज जो कि अकाल चैनल के नाल एक्सपर्ट के तौर पर प्रोग्रामा दे विच हाजिर होंदे आ वो भी अज उत्थे गुरु घर दे विच जाके तफतीश करन वास्ते पहुँचे सीगे उन्होंने इस घटना को किदां देखिया वो की उसनू समझदे आ उन्हां नाल गलबात करांगे जी गुरफतेह दी सांझ करदे आ वाहिगुरु वाहिगुरु जी का खालसा वाहिगुरु जी की फतेह हरविंदर सिंह जी की मामला तुसीं गए सी उत्थे की तुहानूं पता लग्गा वेखो एक तो चीज़ वो है जो कल दी नज़र आ रही सी जो कही जा रही सी भी जी एक बंदा आया तो उन्हें आ के उत्थे वो कार्रवाई की पर उत्थे जाके कुछ चीज़ां इहो जिहियां महसूस हुई ने जिथों लगता है भी सानू बहुत सारी चीज़ों वाल ध्यान देना चाहिए कि साढ़े जिहड़ियां बड़ियां कमियां आ रही ने गुरद्वारे प्रबंध कमेटियां दे विच या कह लो इलाके की संगत दे वल्लों भी बड़ी लापरवाही चलदियां ने पईयां ते उह भी एक विशा वक्त समझण वाला है पर जदों इहो जिही कोई घटना वापरदी है उहदे च उस घटना नूं नजिठण नूं लैके जो साढ़े च उन ताइयां कह लो कताइयां कह लो वो बहुत ज़्यादा गंभीर ने जो हुण कल ये मसला वापरदा है तो तुम वेखो वे जिस वक्त यह घटना वापरती उस वे भाई साहब होनी जो मौजूद ने सेवादार वो अपना सोधर रहरा साहब जी का पाठ शाम का चलता से पिया तो उस वक्त जिस तरह ही वह बंदा उपर आया वो चप्पल अपने नाल लैके आया आके उन्हें गेट के कोल पहुँच के गुरद्वारा साहब के दरबार हाल के गेट को पहुँच के चप्पल जीडिया ने उन्हें अपने कछ दिखाई सन तो उन्हें चप्पल क्ड के तो उत्थे बहर रख के फिर दोबारा पहला अगे आ गया फिर दोबारा पिछले जाके चप्पल रख के अगे आया हूँ एक पॉइंट नोटिस करने वाला होंगे कोई भी मनुख हो फटाफट नोटिस करेगा उत्थे भी ये बंदे ने एबनॉर्मल जी हरकत की है क्योंकि नॉर्मल मनुख कभी नहीं करता क्योंकि चप्पल गुरद्वारा साहब के बिल्कुल पौड़ियाँ तो थले आ के स्थान बनया जिथे पैर धो के संगत जाती उपर उ जोड़े लाए जाते हैं सिर कजे होया सिर बिल्कुल नहीं उ मैं दस रहा हूँ एबनॉर्मल चीज़ा सन सारे सिमटम्स नज़र आ रहे सन पहली गल वह चप्पल लैके आया उपर किसी ने उन्होंने देखा पौड़ियाँ तो उत्ते आ के गुरद्वारे के मेन हॉल दरबार हॉल तक जरा आ गया लैके चप्पल ठीक है फिर उस तो बाद जो अंदर जाता है वह चप्पल बहर रख के गेट के कोल रख के दरबार हॉल के तो नंगे सिरे फिर उत्थे बैठे एक वीर गुरमीत सिंह होना ने उन्होंने देखा जिस वेले तो वह बड़े भावना अपने प्रेम भावना ही उठ के आते हैं तो आके उसके सिर पर रुमाल बन देंगे ने ठीक है ना रुमाल बन देंगे ने जिस वेले तो उन्होंने पहले आकर रोकते हैं भी तू नंगे सिरे फिर वह वेखते हैं भी वो बड़े हाथ अपने खोल के इस तरह करके खलोता है तो कहते खरे पता नहीं चलो कि अरदास कर लगे जी है वो तो सिर पर रुमाल बन के वापस जाते हैं उन्नी देर चो बंदा उची उची बोलना शुरू कर देता भी हिंदू राष्ट्र बनाना है मोदी राज बनाना है वो ये गल्ला कहता होया नाल दे नाल अपनी पेंट उतार दिंदा है ठीक है ना पेंट जी वो गोड्या तक आ जाती तो विचों एक कपड़ा कढ़दा भगवे रंग का जिद उत्ते उतों के सारे जिहड़े अपना गवाह सन उन्होंने वालों कहा जा रहा है भी वह ओम का निशान बनया तो उन्होंने अग लाता तो वह सिंथेटिक कपड़ा फटा अग फट जाता तो वह हाथ भी जोड़ा उस चीज़ के नाल थोड़ा जहा सड़ जाता वो बन जाता छाला जहा
ਅਤੇ ਉਸ ਤੋਂ ਬਾਅਦ ਜਿਸਨੇ ਉਹ ਇਹੋ ਜਿਹੀ ਹਰਕਤ ਕਰਦਾ ਹੈ ਅਤੇ ਉਹ ਵੀਰ ਜਿਨ੍ਹਾਂ ਨੇ ਉਹਦੇ ਸਿਰ 'ਤੇ ਰੁਮਾਲ ਬੰਨਿਆ ਸੀ ਉਹ ਉੱਠ ਕੇ ਫਟਾਫਟ ਅੱਗੋਂ ਨਾਲ ਹੋਰ ਰਲ ਜਾਂਦੇ ਨੇ ਸੰਗਤ ਅਤੇ ਉਹਨੂੰ ਥੱਲੇ ਲੈ ਜਾਂਦੇ ਨੇ ਠੀਕ ਹੈ ਨਾ। ਥੱਲੇ ਲਿਜਾ ਕੇ ਫਿਰ ਉਹਦੇ ਕੋਲੋਂ ਪੁੱਛਗਿੱਛ ਵੀ ਨਾਲ ਕਰਦੇ ਨੇ, ਨਾਲ ਉਹਨੂੰ ਜਿਹੜਾ ਥੋੜ੍ਹਾ ਇਸ ਗੱਲ ਨੂੰ ਲੈ ਕੇ ਝਿੜਕਦੇ ਨੇ, ਡਾਂਟਦੇ ਨੇ, ਦੋ ਚਾਰ ਲਾਉਂਦੇ ਵੀ ਨੇ ਉਹਦੇ। ਅਤੇ ਉਹ ਬੰਦਾ ਉੱਥੇ ਵੀ ਚਲੋ ਆਪਣੀ ਜੋ ਬਿਆਨ ਦੇ ਰਿਹਾ ਅਸੀਂ ਉੱਥੇ ਅੱਜ ਜੋ ਮੈਂ ਰਿਕਾਰਡ ਕੀਤਾ ਉਹ ਅਸੀਂ ਸੰਗਤ ਦੇ ਨਾਲ ਵੀ ਸਾਂਝਾ ਕਰ ਲਾਂਗੇ। ਹੁਣ ਉਸ ਤੋਂ ਬਾਅਦ ਕੀ ਹੁੰਦਾ ਵੀ ਉੱਥੇ ਬਿਲਕੁਲ ਲਾਗੇ ਹੀ ਪੁਲਿਸ ਚੌਂਕੀ ਹੈ, ਠੀਕ ਹੈ ਨਾ। 10 ਕੁ ਮਿੰਟ ਤੱਕ ਪੁਲਿਸ ਵੀ 15 ਮਿੰਟ ਤੱਕ ਪਹੁੰਚ ਜਾਂਦੀ ਹੈ ਉੱਥੇ। ਅਤੇ ਜਦੋਂ ਪੁਲਿਸ ਪਹੁੰਚਦੀ ਹੈ ਤੁਹਾਨੂੰ ਲੈ ਕੇ ਥਾਂ ਉੱਥੇ ਚੌਂਕੀ ਆ ਜਾਂਦੇ ਨੇ। ਹੁਣ ਚੌਂਕੀ ਦੇ ਵਿੱਚ ਥੋੜ੍ਹੀ ਦੇਰ ਦੇ ਬਾਅਦ ਹੀ ਉਹਦੀ ਮਦਰ ਔਰ ਉਹਦਾ ਭਰਾ ਵੀ ਆ ਜਾਂਦਾ। ਅਤੇ ਭਰਾ ਜਦੋਂ ਉਹਦਾ ਆਉਂਦਾ ਉਹ ਨਾਲ ਉਹਦੇ ਡਾਕੂਮੈਂਟ ਲੈ ਕੇ ਆ ਰਿਹਾ ਵੀ ਇਹ ਮੈਂਟਲੀ ਅਫਸਰ ਚੱਲਦਾ। ਅੱਛਾ, ਡਾਕੂਮੈਂਟ ਦਿਖਾਈ ਹੈ ਉਹਨੇ? ਹਾਂ, ਉਹ ਡਾਕੂਮੈਂਟ ਨਾਲ ਲੈ ਕੇ ਆਇਆ। ਹੁਣ ਜਿਹੜਾ ਸਵਾਲ ਉੱਠਦਾ ਉੱਥੇ ਇਹ ਉੱਠਦਾ ਵੀ ਇੰਨੀ ਛੇਤੀ ਡਾਕੂਮੈਂਟ ਪਹਿਲਾਂ ਦੇ ਪਹਿਲਾਂ ਹੀ ਲੈ ਕੇ ਬੰਦਾ ਨਾਲ ਆ ਰਿਹਾ, ਜਦਕਿ ਅਮੂਮਨ ਇਹੋ ਜਿਹੀ ਘਟਨਾ ਵਾਪਰਦੀ ਹੈ ਨਾ ਜਦੋਂ, ਅਤੇ ਸਭ ਤੋਂ ਪਹਿਲਾਂ ਬੰਦਾ ਆਪਣੇ ਜੀ ਨੂੰ ਲੱਭਦਾ, ਜਾਂਦਾ, ਮਿਲਦਾ, ਉਸ ਤੋਂ ਬਾਅਦ ਕਿਤੇ ਗੱਲ ਇਹ ਸਵਾਲ ਆਉਂਦਾ ਵੀ ਜੀ ਮੈਂ ਦੱਸਾਂਗਾ, ਫਿਰ ਪੁਲਿਸ ਵਾਲੇ ਮੰਗਣਗੇ, ਫਿਰ ਮੈਂ ਲੈ ਕੇ ਜਾਵਾਂਗਾ, ਉਹ ਡਾਕੂਮੈਂਟ ਨਾਲ ਲੈ ਕੇ ਤੁਰਿਆ ਫਿਰਦਾ। ਬਟ ਕੀ ਪਤਾ ਪਹਿਲੇ ਵੀ ਹੋ ਸਕਦਾ ਉਹਨੇ ਇਹੋ ਜਿਹੀ ਕੁਛ ਹਰਕਤਾਂ ਕਿਤੇ ਕੀਤੀਆਂ ਉਹਨੇ ਇਲਾਕੇ ਦੇ ਵਿੱਚ, ਤਾਂ ਹੀ ਉਹਨਾਂ ਨੂੰ ਪਤਾ ਹੋਵੇ ਕਿ ਲੱਗਦਾ ਉਹਨੂੰ ਵੀ ਕੁਛ ਕਰ ਦਿੱਤਾ, ਅਤੇ ਤਾਂ ਹੀ ਉਹ ਸ਼ਾਇਦ ਉਹ ਲੈ ਕੇ ਗਏ ਹੋਣ, ਪਹਿਲੇ ਵੀ ਇੰਨਾ ਕੁਛ ਹੋਇਆ। ਹਾਂ ਵੀ ਸਧਾਰਨ ਤੌਰ 'ਤੇ ਵੇਖਿਆ ਜਾਏ ਤਾਂ ਇਸ ਤਰ੍ਹਾਂ ਕਦੀ ਕੋਈ ਨਹੀਂ ਕਰਦਾ, ਨਹੀਂ ਕਰਦਾ ਕਦੀ ਕੋਈ ਇਸ ਤਰ੍ਹਾਂ। ਉਦੋਂ ਬੰਦੇ ਨੂੰ ਨਹੀਂ ਸੋਚਦਾ ਵੀ ਮੈਂ ਡਾਕੂਮੈਂਟ ਨਾਲ ਲੈ ਕੇ ਜਾਣੇ ਨੇ, ਉਦੋਂ ਬੰਦੇ ਨੂੰ ਇੱਕੋ ਚੀਜ਼ ਸੋਚਦੀ ਹੈ ਕਿ ਭਾਈ ਭੱਜ ਕੇ ਜਾਈਏ। ਮੇਰੀ ਜੋ ਗੱਲ ਹੋਈ ਉੱਥੇ ਕੁਛ ਸੱਜਣਾਂ ਨਾਲ, ਉਹ ਕਹਿੰਦੇ ਕਿ ਡਾਕੂਮੈਂਟ ਨਹੀਂ ਸੀ ਲੈ ਕੇ ਆਏ, ਜਦੋਂ ਆਏ ਉਹਨਾਂ ਨੇ ਡਾਕੂਮੈਂਟ ਨਹੀਂ ਦਿਖਾਏ, ਉਹਨਾਂ ਨੇ ਵੈਸੇ ਕਹਿਤਾ ਕਿ ਪਾਗਲ ਹੈਗੇ ਆ। ਨਹੀਂ, ਇਹ ਗੱਲ ਉੱਥੇ ਹੁਣੇ ਜਦੋਂ ਅਸੀਂ ਮੌਜੂਦ ਸੀਗੇ ਅਤੇ ਉਹਨਾਂ ਨੇ ਦੱਸੀ ਜਿਹੜੇ ਉੱਥੇ ਮੌਜੂਦ ਸਨ ਸਾਰੇ ਵੀਰ ਵੀ ਉੱਥੇ ਡਾਕੂਮੈਂਟ ਜਿਹੜੇ ਨੇ ਉਹਦਾ ਬ੍ਰਦਰ ਲੈ ਕੇ ਆਇਆ। ਫਿਰ ਉਹਦੀ ਮਦਰ ਬਾਰੇ ਜਿਹੜਾ ਉੱਥੋਂ ਦੇ ਜਿਹੜੇ ਵੀਰ ਮੌਜੂਦ ਨੇ ਉਹਨਾਂ ਦਾ ਜਿਹੜਾ ਓਪੀਨੀਅਨ ਹੈ, ਉਹ ਕਹਿੰਦੇ ਨੇ ਵੀ ਉਹਦੀ ਮਦਰ ਬਿਲਕੁਲ ਨੋਰਮਲ ਬਿਹੇਵੀਅਰ 'ਚ ਸੀਗੀ, ਉਹ ਕੋਈ ਇੰਨੀ ਜ਼ਿਆਦਾ ਐਕਸਾਈਟਿਡ ਜਾਂ ਬੜੀ ਜ਼ਿਆਦਾ ਰੋਣ ਵਾਲੀ ਜਾਂ ਬੜੀ ਘਬਰਾਈ ਹੋਈ ਉਨੀ ਜ਼ਿਆਦਾ ਨਹੀਂ ਸੀ। ਜਦੋਂ ਇੰਨੀ ਵੱਡੀ ਘਟਨਾ ਵਾਪਰ ਜਾਏ ਵੀ ਗੁਰਦੁਆਰਾ ਸਾਹਿਬ 'ਚ ਇੱਕ ਬੰਦੇ ਨੇ ਆ ਕੇ ਬੇਅਦਬੀ ਕੀਤੀ ਹੈ। ਅੱਛਾ, ਫਿਰ ਉਹ ਥੱਲੇ ਜਾ ਕੇ ਗੱਲ ਹੋਰ ਕਹਿੰਦਾ ਪਿਆ ਕਿ ਮੈਨੇ ਦੇਖਿਆ ਕਿ ਆਪ ਮੈਂ ਅੰਮ੍ਰਿਤਸਰ ਵਗੈਰਾ ਮੈਂ ਜਾਂ ਵੀ ਹੁੰਦਾ ਵਾ, ਆਪ ਬੰਦੇ ਕੋ ਮਾਰ ਦਿੱਤੇ ਹੋ ਤਾਂ ਮੈਂ ਤਾਂ ਮਰਨੇ ਕੇ ਲਈ ਆਇਆ, ਮਾਰ ਦਊ ਜੇ। ਅੱਛਾ, ਇਟ ਮੀਨਸ ਉਹਦਾ ਕੋਈ ਕਿਹਨੇ ਕਿਹਾ? ਉਸੇ ਬੰਦੇ ਨੇ। ਕਿਹਨੂੰ ਕਿਹਾ? ਥੱਲੇ ਸਾਰੀ ਸੰਗਤ ਦੇ ਵਿੱਚ ਉਹਨੇ ਕਿਹਾ। ਅੱਛਾ, ਜਦੋਂ ਥੱਲੇ ਬੀਬੀਆਂ ਨੇ ਉਹਨਾਂ ਨੂੰ ਕਿਹਾ ਵੀ ਤੈਨੂੰ ਸ਼ਰਮ ਨਹੀਂ ਆਈ ਤੂੰ ਇਸ ਤਰ੍ਹਾਂ ਦੇ ਕੰਮ ਕਰਨਾ ਪਿਆ, ਠੀਕ ਹੈ? ਅਤੇ ਉਹ ਕੋ ਕਹਿੰਦਾ ਜੀ ਇਸਮੇ ਕੌਣ ਸੀ ਬਾਤ ਹੈ, ਹਮਾਰੇ ਹਨੂੰਮਾਨ ਜੀ ਵੀ ਨੰਗੇ ਰਹਿਤੇ ਥੇ। ਅੱਛਾ, ਇਹੋ ਜਿਹੀਆਂ ਗੱਲਾਂ ਉਹ ਕਰਦਾ ਪਿਆ ਜਿਹਦੇ ਤੋਂ। ਅੱਛਾ, ਫਿਰ ਉਸ ਤੋਂ ਬਾਅਦ ਇਹ ਗੱਲ ਉਹਨੇ ਉੱਥੇ ਜਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਪਾਗਲ ਹਾਂ। ਯਾਨੀ ਕਿ ਇਹ ਤਾਂ ਮੈਨੂੰ ਲੱਗਦਾ ਕਿ ਹਿੰਦੂ ਸੰਸਥਾਵਾਂ ਨੂੰ ਵੀ ਇਸ 'ਤੇ ਕਾਰਵਾਈ ਕਰਨੀ ਚਾਹੀਦੀ ਹੈ ਕਿ ਜਿਸ ਤਰੀਕੇ ਉਹ ਉਹਨਾਂ ਦੇ ਜੋ ਧਾਰਮਿਕ ਭਗਵਾਨ ਨੇ ਉਹ ਉਹਨਾਂ ਨੂੰ ਵੀ ਜਿਹੜੇ ਮੰਨਦੇ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਇਸ ਅਸ਼ਲੀਲਤਾ ਦੇ ਨਾਲ ਉਹ ਜਿਹੜਾ ਹੈਗਾ ਰੈਫਰੈਂਸ ਦੇ ਰਿਹਾ। ਹਾਂ, ਉਹ ਨਾਲ ਇੱਕ ਗੱਲ ਹੋਰ ਕਹਿ ਰਿਹਾ, ਉਹ ਕਹਿ ਰਿਹਾ ਮੇਰੇ ਕੋਲ ਬੜੇ ਮੰਦਰ ਵਾਲਿਆਂ ਨੂੰ ਭੇਜਿਆ। ਅੱਛਾ, ਵੀ ਜਾ ਕੇ ਕਰ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ ਸਾਡੀ ਹੁਣ ਕੋਤਾਹੀ ਕੀ ਹੋਈ ਹੈ ਆਮ ਸਿੱਖਾਂ ਨੂੰ, ਇੱਥੇ ਇਹ ਗੱਲ ਬਿਲਕੁਲ ਨਹੀਂ ਹੋਣੀ ਚਾਹੀਦੀ ਵੀ ਜੀ ਇਹਦੇ 'ਚ ਵਾਇਲੈਂਸ ਹੈ, ਇਹਦੇ 'ਚ ਫਲਾਣਾ, ਇਹਦੇ 'ਚ ਧਮਕਾਉਣਾ, ਨਹੀਂ। ਆਮ ਸਿੱਖਾਂ ਨੂੰ ਚਾਹੀਦਾ ਸੀ ਸਭ ਤੋਂ ਪਹਿਲੇ ਉਸ ਬੰਦੇ ਨੂੰ ਆਪਣੀ ਅਰੈਸਟ 'ਚ ਲੈਂਦੇ, ਉੱਥੇ ਹੀ ਰੂਮ 'ਚ ਬੰਦ ਕਰਦੇ, ਸਾਰੀ ਸੰਗਤ ਇਕੱਠੀ ਹੁੰਦੀ, ਉਸ ਬੰਦੇ ਨੂੰ ਭਾਵੇਂ ਰਾਤ ਰੱਖਦੇ, ਅਗਲੇ ਦਿਨ ਥੋੜ੍ਹਾ ਹੋਸ਼ ਆਉਣ ਤੱਕ ਰੱਖਦੇ, ਫਿਰ ਉਹਦੇ ਕੋਲੋਂ ਸਾਰੀ ਗੱਲ ਕਢਵਾਉਂਦੇ। ਜਿਹੜਾ ਵੀ ਕੇਸ ਪੁਲਿਸ ਕਸਟਡੀ 'ਚ ਗਿਆ ਉਸ ਕੇਸ ਨੂੰ ਖੁਰਦਬੁਰਦ ਕੀਤਾ ਗਿਆ, ਸਾਨੂੰ ਇਹ ਗੱਲ ਮੰਨਣੀ ਪਵੇਗੀ, ਸਵੀਕਾਰ ਕਰਨੀ ਪਵੇ। ਫਿਰ ਉਹਦੇ ਪਰਿਵਾਰਜਨ ਜਿਹੜੇ ਆ ਉਸ 'ਤੇ ਗੁਰੂ ਘਰ ਦੇ ਕਿਡਨੈਪਿੰਗ ਦਾ ਕੇਸ ਵੀ ਲਾ ਸਕਦੇ ਸੀਗੇ? ਨੋ ਇਸ਼ੂ, ਸਿੱਖ ਵਾਸਤੇ ਆਪਣੇ ਗੁਰੂ ਦੇ ਸਤਿਕਾਰ ਤੋਂ ਵੱਧ ਕੇ ਕੁਛ ਨਹੀਂ ਹੈਗਾ। ਇੱਕ ਘਟਨਾ ਹੋਈ ਹੋਵੇ, ਦੋ ਹੋਈਆਂ ਹੋਣ ਤਾਂ ਬੰਦਾ ਕਹਿੰਦਾ ਬਰਦਾਸ਼ਤ ਕਰ ਲਓ। ਦਿੱਲੀ ਦੇ ਗੁਰਦੁਆਰਾ ਬੰਗਲਾ ਸਾਹਿਬ ਤੋਂ ਲੈ ਕੇ ਦਰਬਾਰ ਸਾਹਿਬ ਤੱਕ ਕਿੱਥੇ ਕਿੱਥੇ ਨਹੀਂ ਇਹ ਹਮਲੇ ਹੋ ਗਏ। ਸੋ ਸਾਨੂੰ ਇਹ ਗੱਲ ਸੋਚਣੀ ਪਵੇਗੀ ਵੀ ਇਹਦਾ ਹੱਲ ਕੀ ਨਿਕਲੇਗਾ ਜਾਂ ਇਹਦੇ ਪਿੱਛੇ ਦੀ ਸਾਜਿਸ਼ ਕੀ ਹੈ। ਕਈਆਂ ਨੇ ਕਿਹਾ ਜੀ ਇਲੈਕਸ਼ਨਾਂ ਕਰਕੇ ਕੋਈ ਡਰਾਮਾ, ਇਲੈਕਸ਼ਨਾਂ ਨਾਲ ਉਹਨਾਂ ਕੋਲ ਲੈਂਦੇ ਨਹੀਂ ਕੋਈ ਨਹੀਂ। ਅੱਜ ਤਾਂ ਸਾਰੇ ਪਾਸੇ ਰੌਲਾ ਪੈ ਰਿਹਾ ਈਵੀਐਮ ਦਾ ਵਿਰੋਧ ਕਰੋ ਜੀ, ਈਵੀਐਮ ਤੋਂ ਇਲੈਕਸ਼ਨ ਨਹੀਂ ਹੋਣਾ ਚਾਹੀਦਾ, ਆਫਟਰ ਆਲ ਕੁਛ ਤਾਂ ਗੜਬੜ ਹੈ ਨਾ ਵਿੱਚ। ਸੋ ਉਹਨਾਂ ਨੂੰ ਇਲੈਕਸ਼ਨਾਂ ਨਾਲ ਕੋਈ ਲੈਣ ਦੇਣ ਨਹੀਂ, ਇਹਦੇ ਪਿੱਛੇ ਸਾਜਿਸ਼ ਜਿਹੜੀ ਹੈ ਉਹਨਾਂ ਤਾਕਤਾਂ ਦੀ ਕੰਮ ਚੱਲਦਾ ਪਿਆ ਜਿਹੜੇ ਜਾਂ ਤਾਂ ਸਿੱਖਾਂ ਨੂੰ ਡਿਸਟਰਬ ਕਰਨਾ ਚਾਹੁੰਦੇ ਨੇ ਵੀ ਕਿਸੇ ਹੋਰ ਪਾਸਿਓਂ ਹਟਾ ਕੇ ਇਧਰਲੇ ਪਾਸੇ ਉਲਝਾਉਣਾ ਚਾਹੁੰਦੇ ਨੇ ਵਾਰ ਵਾਰ ਕਰਕੇ ਇਹੋ ਜਿਹੀਆਂ ਹਰਕਤਾਂ, ਜਾਂ ਸਿੱਖਾਂ ਨੂੰ ਕਿਸੇ ਨਾ ਕਿਸੇ ਤਰੀਕੇ ਵਾਇਲੈਂਸ ਵਾਲੇ ਪਾਸੇ ਧੱਕਣਾ ਚਾਹੁੰਦੇ ਨੇ। ਸਾਨੂੰ ਇਹ ਗੱਲ ਮੰਨਣੀ ਪਏਗੀ ਅੱਜ ਇੰਟਰਨੈਸ਼ਨਲ ਲੈਵਲ 'ਤੇ ਸਿੱਖਾਂ ਦੀ ਇੱਕ ਆਵਾਜ਼ ਉੱਠਦੀ ਹੈ ਭਾਈ, ਇਹ ਉਹਨਾਂ ਦੀ ਇੱਕ ਪਛਾਣ ਬਣਦੀ ਵੀ ਸਾਡੇ ਹੱਕ ਦੀ ਇੱਕ ਗੱਲ ਚੁੱਕਦੇ ਪੂਰੀ ਦੁਨੀਆ ਦੇ ਵੱਡੇ ਵੱਡੇ ਮੁਲਕ ਅੱਜ ਕਰਨ ਲੱਗ ਪਏ ਆਪਣੇ ਸਿੱਖਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ, ਅਤੇ ਉਸ ਚੀਜ਼ ਤੋਂ ਹਟਾਉਣ ਵਾਸਤੇ ਤਾਂ ਨਹੀਂ ਕੋਈ ਸਾਜਿਸ਼ ਰਚੀ ਜਾ ਰਹੀ। ਫਿਰ ਸਾਡੇ ਪ੍ਰਬੰਧਕ ਵੇਖੋ, ਉਹ ਵੀ ਉੱਥੇ ਇਸ ਢੰਗ ਨਾਲ ਜਿਹੜਾ ਸੰਗਤ ਨੂੰ ਸ਼ਾਂਤ ਕਰਨ ਵਾਲਾ ਇੱਕ ਤਰੀਕਾ ਅਪਣਾ ਲੈਂਦੇ ਨੇ ਕਿ ਜੀ ਅਸੀਂ FIR ਕਰਾਤੀ, ਅਸੀਂ ਆਹ ਕਰਾਤਾ, ਅਸੀਂ ਉਹ ਕਰਾਤਾ। ਹੁਣ ਮੈਂ ਉੱਥੇ ਆਪਣਾ ਇੰਦਰਜੀਤ ਸਿੰਘ ਮਾਉਂਟੀ ਮਿਲੇ
पुलिस कस्टडी लैके वह रिमांड लिया जाए, वो इन्वेस्टिगेशन हो भी ये बंदे दे बैक से कौन कौन सी, ये बैंक अकाउंट चैक किए जान, ये परिवारक जोड़े सिस्टम ने वो सारे चैक किए जान। हुण तुहाडा एक छोटा जिहा कितें कोई घटना वापर जाए, ठीक है ना, तो तुसीं कितना वाव रौला खड़ा करदे हो, सारा स्ट्रीमलाइन मीडिया रौला पा दिंदा। एक मंदिर के बाहर विदेश के कंध के उत्ते कुछ लिख दिता गया, चलो जी रौला पै गया, बाद चो उतों दी एजेंसियां ने गल साबित कर दी भी इन्होंने आप किया, ठीक है ना, सारी गल्ला साबित हो गई इन्होंने आप किया। पर अजे भी जदों कितें सोशल मीडिया तक गल करन तो सारे पुराने केस नाल चुके जोड़ के कहिंदे ने जी उत्थे बेअदबी हुई, उत्थे मंदिर के बाहर आ लिख दिता, वह लिख दिता, तो सारा मीडिया रौला पाउंदा। यानी कि तुहाडे घर के बाहर कंध के उत्ते लिखी हुई गल जिहड़ी है वह महत्व रखती है। जे इत्थे महाराज की कभी कोई बेअदबी अंग पाड़ जाता है, कभी कोई रुमाले खिंच के सुट दिंदा, कभी महाराज का सरूप ही चुक लैंदा है, कभी जाके कृपान चुक लैंदा, तो उदों तुहानूं कोई फर्क नहीं पैंदा। यह नौ मास का रिश्ता तुहाडा साडे नाल, हुण उस जगह के उत्ते ये चीज़ वापरती है पई, तो पुलिस वाले ले जा के राती लै गए ने, तो साडे लीडर साहिबान जा कहिंदे ने जी सवेरे इहनूं पेश किया जाएगा, तो पुलिस कस्टडी की बजाय जुडिशियल कस्टडी की गल कही जा रही, जुडिशियल कस्टडी भेज दिता जाएगा। क्यों भाई, कि इन्वेस्टिगेशन कंप्लीट हो गई है। आम लोगों को पता होना चाहिए कि पुलिस किसी भी चोरी वाले केस भी बंदे को अरैसट करती है, पहला उसकी इन्वेस्टिगेशन करती है, सारे सबूत तथ्य इकट्ठे करती है, कितों कितों चोरी की, कि चीज़ की चोरी करके कितने वेची, ये नाल के होर साथी कौन ने, कहड़ा व्हीकल यूज़ होया, है ना, ये सारी सारी इन्वेस्टिगेशन चार घंटे च हो गई, क्योंकि पौने को सत्त बजे के करीब भी घटना है, उस तो बाद संगत थले लै जाती, उन्होंने सवा को सत्त बजे तक उन्होंने चौंकी पहुँचाया जाता है, ठीक है ना, राति 11 बजे के करीब करीब साढ़े इतने गल कर दी जाती है, जिन्होंने कल पेश करा के जुडिशियल कस्टडी भेजा जाएगा, डिसाइड कौन कर रहा है, पुलिस वाले, ठीक है ना, तो साढ़े लीडर साहबान जोड़े ने उन्हों का लीगल सैल जो उन्होंने एडवोकेट्स जोड़े ने वो कोई कार्रवाई नहीं करेंगे। अगले कोर्ट च पेश किया गया, जग जेल भेज दिता गया अज उन्होंने 14 दिन वास्ते, हूँ 14 दिन वास्ते जेल चला गया, उस तो बाद भोग पै जाएगा। हूँ साढ़े लीडर जोड़े ने मैं जो गल की है तो लगे ने कहने जी असं हूँ गल करा असं दोबारा पीसी हूँ तुम कि पीसी वास्ते गल कर लोगे, बल्कि मैं तो यह कहना वा कि 14 दिन वास्ते जुडिशियल कस्टडी भेज दी, जुडिशियल कस्टडी भेज दिता गया तिहाड़ जेल च, यानी कि इन्वेस्टिगेशन कोई नहीं, कोई इन्वेस्टिगेशन नहीं जी चार घंटे। अच्छा फिर उस तो बाद तुम सुन लियो जो वीडियो च जी सा कहते हैं प्यो भी आखिर जी और पुलिस वाले ने कहा भी साढ़े को इन्वेस्टिगेशन हो गई है, तो वह बंद का रिकॉर्ड आ गया सारा, इदा इदा करके उत्तर मैंटली रिटायर है, यानी कि तुम तैयारी कर ली है पहले ही, असी जी बड़ी फास्ट ट्रिक चलाया, असी बड़ा जोर पाया, असी बड़ा प्रैशर पाया, असी उन्होंने उत्ते इनिया धारावं लवातियां ने, हुण तुहाडियां हज़ार धारावं लग जाण जदों ना सारियां धारावं दे उत्ते एक ओपीनियन बन के आ गया, एक मैडिकल दा रिकॉर्ड बन के आ गया जी, ओह मेंटल है, सारा भोग पै गया, सारी गल खत्म हो गई। उत्थे सवाल इत्थे बनदा कि की पता पुलिस अपनी इन्वेस्टिगेशन ते ठीक होवे, जे आपां मान लैंदे आ कि भी, क्योंकि इह सवाल हमेशा पुछिया जांदा है कि जिहड़े मेंटली जिहड़े चैलेंज होंदे ने उही बंदे क्यों निकलदे हैगे आ, सो किते इह ते नहीं कि उहनां मेंटली चैलेंज लोकां नूं ही जो टारगेट किया जाए गुरु घर बेअदबी कराने वास्ते। सब तो महत्वपूर्ण पॉइंट आवे आ जिहड़ा तुसीं गल कीती है, सब तो जरूरी ध्यान देने वाली चीज़ ये भी पहली गल सवाल संगत पुछदी है भी जे कोई मैंटली रिटायर्ड उहनूं गुरुद्वारे क्यों लभदा है, ठीक है ना, वो होर कितें क्यों नहीं जाता। दूजी गल जिहड़ी है वह तुसीं आ जिहड़ा वैलिड पॉइंट चुकिया है भी कितें कोई साजिश रचन वाले जिहड़े लोग ने वह जे रिकॉर्ड वाले बंदे ते नहीं लभदे भी जिदे बारे एक रिकॉर्ड बनया हो दो साल तो चार साल तो मैंटली अपसैट चलता पाया, वो मैडिसिन चलती, वह ट्रीटमेंट चलता, वह रिकॉर्ड बनया हो तो उस बंद चुन के तो उन्होंने वरत लिया जाए भी हूँ मैंटली ठीक है, क्योंकि माइंड वॉश किया जाए, वह बरगलाया जाए, इस तरीके की ट्रेनिंग दी जाए उतों की, एक कमले बंद भी एक गल रोज़ रोज़ कही जाए ना तो वह भी एक बार सीख ही जाता। नहीं नहीं उतों की संगत का यह कहना वो मैंटल नहीं बिल्कुल, वो नॉर्मल गल्लां कर रहा, ठीक है, सिर्फ वो मैंटल होने का नाटक करता, यानी कि जो बंदा मैंटल होने का नाटक करता ना वो ज़्यादा सियाना होंदा, क्योंकि उन्होंने पता है कि मैंटल विखाण वास्ते अपने आप को की करना है ना, तो यदा मतलब ये भी उस बंदे का या तो चोण करके तो रिकॉर्ड तैयार कराया गया चार साल तो, या नकली रिकॉर्ड तैयार खड़ा कर लिया गया जी पिछले चार साल तो यदा इलाज चलता पाया, ठीक है, या लभे ही वह बंदा गया जो चार कु साल पहले मैंटल सीगा, कुछ उसकी प्रॉब्लम सी हुण सॉल्व हो चुकी है, हुण 10% 5% रह गई होगी जिदी उसकी मेडिसिन चलती होगी या ट्रीटमेंट चलता होगा कोई भी, है ना, उन्होंने चुन के उन्होंने वरत लो भी तेन इन्नी माया देंगे या तेरे वास्ते आ हो जाएगा तो तू यह काम कर दे, क्यों बाद जो कोई गल हो तो बस मैंटली चैलेंज करके उन्होंने छड़ दिता है, दैट्स इट, एविडेंस होंगे प्रूव होएगा सब पता ही नहीं लगेगा कि भी वह जिम्मेवार कौन है गुनहगार कौन है किन्ने सारी गल कर बिल्कुल। हुण ये जे यही चीज़ राती संगत दे सपुरद हुंदी, संगत उस चीज़ के उत्ते पहरा दे के उस चीज़ को अपने लीडर के आखे लग के ना, देखो एक गल लगेगी कई पी जी ए माहौल खराब होगा, ए भाई तुम कि देर तक इस बेदबी को बर्दाश्त करना पहले दसो, एक लिमिट है, ठीक है ना, हुण जेडे लीडर साहबान शांति की गल करते हैं अपनी
पार्टीबाजी के चक्कर च एक दूजे ते केस करते हैं, एक दूजे ते गोलियां चला लेंगे ने, एक दूजे ते डांगा सुट भी भरा लेंगे ने, कृपाना भी कढ़ लेंगे ने। पर जदों महाराज की बेदबी की गल आ जाए, गुरु घर के सिद्धांत की गल आ जाए, उदों इत्थे आज्ञाकारी ओबीडेंट शहरी बन जाते हैं कि असी जी बिल्कुल बड़े सच्चे सुचे हाँ। मतलब यह है कि तुहाडे आप दे घर और इन्हां सारिआं दा बैकग्राउंड खंगाल के वेखो, साडे जिहड़े लीडर ने जिन्ने भी, इन्हां चों बहुत ज़्यादा गिणती ऐसे होणगे जिहड़े दो नंबर के धंधे करते हैं, प्रॉपर्टियां ते कब्जे करन दे काम करते हैं, इन्हां दे केस चलते हैं, मुकदमे चलते हैं, वो मुकदमे सहन लई तैयार हो, पर गुरु साहब दे अदे सत्कार लई मुकदमा पै जाएगा तो तुहाडे वास्ते बड़ी वड्डी मौत पै जाएगी। अच्छा, मुकदमा इन्हां ते पैणा भी नहीं हुंदा, इन्हां ने बहना था कुर्सी आराम नाल, मुकदमा आम संगत चों किसे ते बैठना हुंदा। ठीक है, हुण बंगला साहब वाला जिहड़ा घटनाक्रम वापरिया सी, बंदा अज कित्थे वे, की उहदे बारे कोई डिटेल दसणगे, कोई इन्वेस्टिगेशन होई उहदी कि नहीं, आम संगत नूं की पता, वकील दी माया दा चैक जांदा रहेगा, वकील तरीका भरदा रहेगा, जो उत्थे अपना ज्ञान गोदड़ी दे नाल गंगू मठ दे नाल ते बाकी सारे नाल हुंदा रहा, अपना उही चीज़ रिपीट हुंदी जांदी है। जिन्हां नूं पूरे गुरु ग्रंथ साहिब दी बेअदबी जां अदब सत्कार दा नहीं, गुरु इतिहास स्थानां दा नहीं, संगत नूं पहरा देना पवेगा। मेरे कहण तो मुराद यह नहीं मैं इन्हां नूं टारगेट करके इन्हां नूं कुछ कटरे खड़ा करके कोई वड्डी गल बननी, ना कुछ नहीं, संगत नूं सुचेत होना पवेगा। जे तुहाडे मन च शरदा है, तुसीं गुरु घर नाल प्यार करदे हो, तो सब तो पहलां तुसीं आ सोचो भी गुरद्वारिआं दी हिफाजत किवें होवेगी। तुहानूं नियम बनाने पैणगे हर छोटे तो वड्डे गुरद्वारा साहिब च, भी इन्ने वजे तो इन्ने वजे तक संगत दे आउंदे टाइम तक जिहड़ा ना प्रकाश रहेगा, उस तो बाद लॉक कर दिता जाएगा सुखासन करके। ठीक है ना, ये बेअदबी ना करया करो। जे गुरु साहिब नूं मानदे हो भी देह रूप च ने, जे मानदे हो गुरु ग्रंथ जी मान्यो प्रगट गुरां की देह, ते सतगुरां दा प्रकाश होया होवे ते गुरद्वारे विच कोई होवे ना, कई गुरद्वारिआं दे विच घटनावां आम हुंदियां ने भी कोई भी नहीं हुंदा, कुत्ता फिरंडिया हुंदा उत्थे, एक किड्डी वड्डी साढ़े वास्ते लानत है। सो सिखां नूं चाहीदा अपने गुरद्वारे दी हिफाजत वास्ते टाइम फिक्स करन, लॉक कर दिन करन, और पहरेदार जिहड़ा एक अद्धा जरूर नियुक्त किया जाए हर गुरद्वारा साहिब, कल्ले सीसीटीवी नाल, सीसीटीवी नाल तो हुंदा की है, सीसीटीवी नाल सिर्फ तुसीं एक चीज़ वेखदे हो भी वो आया सी ते उहने कीता सी, पर सीसीटीवी दी भी इत्थे गल कीती जावे, 24 घंटे तो उपर हो चुके घटना होए नूं, सीसीटीवी फुटेज अजे तक बाहर नहीं आई है, वो भी उन्होंने यही काम किया, चुक के डीवीआर पुलिस वाले देता, अगर सानूं इहदा लॉक नहीं सी पता, पासवर्ड नहीं सी पता, भाई अज दुनिया कित्थे दे कित्थे पहुँच गई, किसी भी एक्सपर्ट नूं सद लो, इन्ने लोग तुरे फिरदे ने, तुहानूं आ के उस वेले खोल के देणगे, सब तो पहले प्रूफ अपने हथ च रखो, फिर पुलिस नूं दिओ, हुण पुलिस कल नूं कहदे कि इच्चों निकले कुछ नहीं, तुसीं की कर लोगे। जदों एक गल समझ आउंदी भी सानूं भी इह गेम अपर लेवल ते चलदी है पई, इहदे च उत्तों लै के थले तक बहुत सारे लोग इनवॉल्व ने, ना इह कारवाई रुकदी है पई, ते फिर उस तों बाद तुसीं आस की ला के बैठे हो। बिल्कुल सेम ओ हालात ने साडे कि जिन्हां ने साडे ते जुल्म किया 84 दे विच, जिन्हां ने जुल्म किया साडे तो उस तो बाद 95 तक आ के, जिन्हां ने साडे सिंह जिहड़े ने अंदर बिठाए ने, असीं बह रहे हां चौकड़े मार के जी साडे बंदी रिहा कर दो। मतलब कित्थे जा के असीं मर चुके हां, जिहड़ी कौम जिहड़ी सी उह सिर्फ और सिर्फ एक गल जाणदी सी भी साडे बूहे ते आ के लोकी इनसाफ मंगदे ने पए, अज असीं जालमां दे कोल बह के इनसाफ मंग रहे हां, तुसीं साडे ते जुल्म किया ते आपणे आप नूं सजा दे दिओ, किड्डी मूर्खता वाली गल है भी जिन्हां ने जुल्म किया जिहड़े दोषी ने असीं उन्हां नूं कहने अपने आप नूं सजा दे लो। ये कभी होया दुनिया से भी कोई जालम अपने आप नूं सजा दे दे, पर यह सिखी सिद्धांतों तो उल्ट जाके असीं अज लगे हैं। सो अज की जिनी भी उत्थे सारी गलबात हुई है, वो जी चीज़ा समझ आईया ने, वो घूम के एक ही गल समझ आई है, ये साजिश है, ये पिछे बहुत वड्डियां ताकत शामिल रहिंदियां ने, और यह गल वाला पॉइंट जो चुकया बहुत जरूरी है भी कोई बंदा तो नहीं यहोजा लभ्या जाता जो ऑलरेडी जिदा रिकॉर्ड होए तो वो काम कराया जाता है। सो इन सारिया चीज़ों ध्यान रखदे हो, दूजा सानू अपने गुरुद्वारे की हिफाजत आप करनी है, जिथे घटना वापर जाए उत्थे संगत सुचेत होकर उस बंदे अपनी कस्टडी लवे, जब तक आप संगत की इन्वेस्टिगेशन पूरी नहीं होती, भावें 2 दिन लगन भावें 3 दिन लगन, पूरे इलाके की संगत नहीं, आले दुआले के इलाके की संगत भी इकट्ठी हो जाए, उत्थे बंदा लख खड़ा हो जाए, बाहर जाके 50,000 बंदा बह जाए, कोई कुछ नहीं कर सकता, जब तक उस बंदे की इन्वेस्टिगेशन तुसीं आप नहीं कर लेंगे, असीं वह बंदा नहीं छड्डांगे। ये कोई लिहाज नहीं, कोई शर्म नहीं, कोई डर नहीं, कोई कानून नहीं, कोई कुछ नहीं, महाराज तो उत्ते कोई चीज़ नहीं हैगी, ये सिखा सोचना पवेगा जी। बिल्कुल। सो वीर हरविंदर सिंह जी ने उत्थे जाके कुछ वीडियोज़ बनाई है, वो वीडियोज़ भी असीं तुहानूं दिखाते हैं जी। सत्संग जी, आपां हुण तुहानूं एक बार जिस जगह से सारी घटना वापरी उहदे बाहर दा पूरा एक लोकेशन देखोगे तुसीं कि आ गेट है, गेट के बाहर सड़क है, जिथों की आ गेट तो अंदर आने तो बाद ठीक है, फिर इत्थे थले पौड़ियां चढ़ के उत्ते आउंदियां ने, कोई यह नहीं भी गेट के बिल्कुल लागे हॉल है, गेट तो बाद पौड़ियां चल के आउंदियां ने, जिस तो बाद आ हॉल अगे आ जांदा है ठीक है जी, आ पौड़ियां ने पूरी थल्यों लैके उत्ते तक, आ सामने हॉल है जिथे तक सारी घटना वापरती है, फिर आप जो रस्ता खुले वाला वो भी एक बार देख लें, सारी पूरी पौड़ियां जीडिया ने थल्यों लैके उपर तक आने तक इन्ना कुछ सफर हैगा भी कोई भी बंदा जरा
ਇੱਕਦਮ ਨਹੀਂ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰ ਸਕਦਾ, ਯਾਨੀ ਕਿ ਕਿਤੇ ਨਾ ਕਿਤੇ ਉਹਨੂੰ ਇਸ ਗੱਲ ਦੀ ਸਮਝ ਸੀ, ਉਹਨੂੰ ਬਾਹਰ ਦੇ ਰਸਤੇ ਦਾ ਪਤਾ ਸੀ, ਉੱਪਰ ਆਉਣ ਦਾ ਰਾਹ ਵੀ ਪਤਾ ਸੀ ਉਹਨੂੰ, ਤੇ ਤਾਂ ਉਹਨੇ ਕਾਰਵਾਈ ਕੀਤੀ। ਉਹ ਅਚਾਨਕ ਨਹੀਂ ਆਇਆ, ਉਹ ਪਹਿਲਾਂ ਆ ਕੇ ਇੱਥੇ ਕੋਈ ਨਾ ਕੋਈ ਰੈਕੀ ਕਰਕੇ ਗਿਆ, ਕੋਈ ਜਾਣਕਾਰੀ ਲੈ ਕੇ ਗਿਆ ਇੱਥੋਂ ਦੀ, ਜਾਂ ਕਿਸੇ ਨੇ ਉਹਨੂੰ ਤਿਆਰ ਕਰਕੇ ਘੱਲਿਆ। ਸੋ ਇਹ ਸਾਰੇ ਵਿਸ਼ੇ ਜਾਂਚ ਦੇ ਵਿਸ਼ੇ ਨੇ। ਇਹਦੇ ਉੱਤੇ ਕਿੰਨੀ ਕੁ ਕਾਰਵਾਈ ਪੁਲਿਸ ਵੱਲੋਂ ਹੁੰਦੀ ਹੈ ਜਾਂ ਕਿੰਨਾ ਕੁ ਇਹਨੂੰ ਫੋਲੋਅਪ ਜਿਹੜਾ ਕੀਤਾ ਜਾਂਦਾ ਹੈ। ਹਾਂ, ਸਾਡੇ ਜਿਹੜੇ ਲੀਡਰ ਸਾਹਿਬਾਨ ਨੇ ਉਹ ਮੌਕੇ ਤੇ ਪਹੁੰਚਦੇ ਨੇ, ਮਿੱਟੀ ਪਾਉਣ ਦਾ ਕੰਮ ਵੀ ਕਰਦੇ ਨੇ, ਉਹਨਾਂ ਦੀ ਸ਼ੁਰੂ ਦੀ ਆਦਤ ਹੈ, ਤੇ ਆਪਾਂ ਇਸ ਦਾ ਸੁਚੇਤ ਹੋ ਕੇ ਸਮਝਣਾ ਵੀ ਹੈ। ਸਾਡੇ ਡੀਸੀ ਮੌਂਟੀ ਦਿੱਲੀ ਗੁਰਦੁਆਰਾ ਪ੍ਰਬੰਧਕ ਦੇ ਸਾਬਕਾ ਮੈਂਬਰ ਤੇ ਹੁਣ ਵੀ ਮੌਜੂਦ ਨੇ ਦਿੱਲੀ ਕਮੇਟੀ ਚ। ਮੈਨੂੰ ਤੁਹਾਡੇ ਕੋਲੋਂ ਵੀ ਇਹ ਜਾਣਨਾ ਵੀ ਇਹ ਜਿਹੜੀ ਚੀਜ਼ ਵਾਪਰੀ ਹੈ, ਰਾਤੀ ਉਹ ਲੈ ਕੇ ਗਏ ਨੇ ਸਾਰੇ, ਠੀਕ ਹੈ ਜੀ, ਕੋਈ ਵੀ ਸਧਾਰਨ ਜਿਹਾ ਇੰਸੀਡੈਂਟ ਵਾਪਰਦਾ, ਉਸ ਇੰਸੀਡੈਂਟ ਸਾਰਿਆਂ ਨਾਲੋਂ ਪਹਿਲੀ ਕਾਰਵਾਈ ਪੁਲਿਸ ਇਹ ਕਰਦੀ ਹੈ, ਪੂਰੀ ਜਾਂਚ ਕਰਦੀ ਹੈ। ਇਹ ਆਮ ਘਟਨਾ ਤਾਂ ਨਹੀਂ ਸੀ, ਬਹੁਤ ਸੀਰੀਅਸ ਮੈਟਰ ਹੈ, ਬਹੁਤ ਸੀਰੀਅਸ ਮੈਟਰ ਹੈ, ਔਰ ਇਸ ਨੂੰ ਸੋਚੀ ਸਮਝੀ ਚਾਰ ਦੇ ਤਹਿਤ ਕੀਤਾ ਗਿਆ, ਠੀਕ ਹੈ। ਫਿਰ ਉਸ ਤੋਂ ਬਾਅਦ ਅੱਜ ਸਵੇਰੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਜੁਡੀਸ਼ੀਅਲ ਕਸਟਡੀ ਭੇਜ ਦਿੱਤਾ ਜਾਂਦਾ। ਕੀ ਕਾਰਨ ਹੈ ਕਿ ਇਹਦਾ ਪੁਲਿਸ ਰਿਮਾਂਡ ਨਹੀਂ ਲਿਆ ਜਾਂਦਾ, ਇਹਦੀ ਅਜੇ ਜਿਹੜੀ ਜਾਂਚ ਹੋਣੀ ਸੀ ਸਾਰੀ ਦੀ ਸਾਰੀ ਉਹ ਨਾ ਕਰਦਿਆਂ ਹੋਇਆ, ਕਿਉਂ? ਕਿਉਂਕਿ ਮੈਂ ਰਾਤੀ ਤੁਹਾਡਾ ਬਿਆਨ ਸੁਣ ਰਿਹਾ ਸੀਗਾ ਭਈ ਪੁਲਿਸ ਨੇ ਕਿਹਾ 2 ਵਜੇ ਕੱਲ੍ਹ ਅਸੀਂ ਪੇਸ਼ ਕਰਾਂਗੇ ਤੇ ਪੇਸ਼ ਕਰਨ ਤੋਂ ਬਾਅਦ ਇਹਨੂੰ ਜੁਡੀਸ਼ੀਅਲ ਕਸਟਡੀ ਭੇਜ ਦਿਆਂਗੇ। ਯਾਨੀ ਕਿ ਫੈਸਲਾ ਪੁਲਿਸ ਨੇ ਰਾਤੀ ਲੈ ਰਿਹਾ ਸੀ ਇਹਨੂੰ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਜਾਏਗਾ ਸਵੇਰੇ। ਪੁਲਿਸ ਨੇ ਰਿਮਾਂਡ ਅਸੀਂ ਤਾਂ ਇਹ ਕੱਲ੍ਹ ਰਾਤੀ ਉਹਨਾਂ ਨੂੰ ਕਿਹਾ ਸੀ ਕਿ ਪਹਿਲੇ ਉਹਨੂੰ ਪੀਸੀ ਲਈ ਜਾਓ, ਹਾਂਜੀ, ਪੁਲਿਸ ਕਸਟਡੀ ਲਈ ਜਾਏਗੀ, ਤਾਂ ਹੀ ਉਹਦੇ ਕੋਲੋਂ ਨਿਕਲੇਗਾ ਕਿ ਇਸ ਬੰਦੇ ਨੇ ਇਹ ਕਿਸ ਦੇ ਕਹਿਣ ਤੇ ਕੀਤਾ, ਕਿਹੜੀ ਸਾਜਿਸ਼ ਦੇ ਕਹਿਤ ਕੀਤਾ, ਔਰ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਉਹ ਕੱਲ੍ਹ ਬੋਲ ਰਿਹਾ ਸੀ, ਉਹ ਚੀਜ਼ ਵਾਸਤੇ ਅਸੀਂ ਰਾਤੀ ਉਹਨਾਂ ਨੂੰ ਕਿਹਾ। ਲੇਕਿਨ ਉਹਨਾਂ ਨੇ ਕਿਹਾ ਅਸੀਂ ਤਾਂ ਆਪਣੇ ਵੱਲੋਂ ਸਾਡਾ ਜਿਹੜਾ ਲੀਗਲ ਸੈੱਲ ਹੈ ਦਿੱਲੀ ਪੁਲਿਸ ਦਾ ਉਹ ਔਰ ਇੱਕ ਪੀਪੀ ਪੀਪੀ ਜਿਹੜਾ ਕੋਰਟ ਦਾ ਸਟੇਟ ਵੱਲੋਂ ਹੁੰਦਾ, ਕਿਉਂਕਿ ਕੇਸ ਸਟੇਟ ਵਰਸਿਸ ਹੈ, 9 ਧਾਰਾਵਾਂ ਲੱਗੀਆਂ ਨੇ ਤੇ ਉਹਦੇ ਸਟੇਟ ਵਰਸਿਸ ਹੋ ਗਿਆ। ਉਹ ਕਹਿੰਦੇ ਅਸੀਂ ਤਾਂ ਇਹਨੂੰ ਜੇਸੀ ਵਾਸਤੇ ਪਾਵਾਂਗੇ। ਪੁੱਛਿਆ ਗਿਆ ਕਿ ਕਾਰਨ, ਕਹਿੰਦੇ ਜੀ ਉਹ ਸਰਟੀਫਿਕੇਟ ਦੇ ਰਹੇ ਆ ਸਭ। ਅੱਜ ਇਹ ਵੀ ਪੁੱਛਿਆ ਗਿਆ ਕਿ ਡਿਫੈਂਸ ਦੇ ਵਿੱਚ ਕੋਈ ਵੀ ਕਿਉਂ ਨਹੀਂ ਆਇਆ। ਡਿਫੈਂਸ ਉਹ ਕਹਿੰਦਾ ਕਿ ਘਰ ਵਾਲੇ ਕਹਿ ਰਹੇ ਤੇ ਬਹੁਤ ਪਰੇਸ਼ਾਨ ਆ ਅਸੀਂ, 4 ਸਾਲਾਂ ਤੋਂ ਇਹਨੂੰ ਤੰਗ ਕੀਤਾ ਹੋਇਆ ਸਾਨੂੰ, ਇਹਦਾ ਇਲਾਜ ਚੱਲ ਰਿਹਾ, ਇਹਦਾ ਡਾਇਵੋਰਸ ਹੋ ਚੁੱਕਿਆ, ਇਹਦੀ ਵਾਈਫ, ਇਹਨੂੰ ਜੈਨੇਟਿਕ ਪ੍ਰੋਬਲਮ ਸੀ, ਇਹਦੀ ਵਾਈਫ ਇਹਨੂੰ ਛੱਡ ਕੇ ਜਾ ਚੁੱਕੀ ਹੈ, ਔਰ ਅਸੀਂ ਬਹੁਤ ਪਰੇਸ਼ਾਨ ਆ, ਇਹਨੂੰ ਕੋਈ ਛੁੜਾਏ ਨਾ। ਪੁਲਿਸ ਨੇ ਸ਼ਾਮੀ ਘਟਨਾ ਵਾਪਰਦੀ ਹੈ ਤਕਰੀਬਨ 7 ਵਜੇ ਨਾਲ, ਠੀਕ ਹੈ, 7:15 ਚਲੋ ਪੁਲਿਸ ਆ ਗਈ ਹੋਏਗੀ, ਸਾਰੀ ਚੀਜ਼ਾਂ ਕਾਰਵਾਈ ਕਰਦਿਆਂ ਕਰਦਿਆਂ ਉਸ ਤੋਂ ਬਾਅਦ ਤਾਂ ਅਸੀਂ ਇੱਥੇ ਚੌਕੀ ਦੇ ਵਿੱਚ ਰਹੇ, ਲਗਭਗ 8 ਵਜੇ ਤੱਕ ਅਸੀਂ ਇੱਥੇ ਰਹੇ। 8 ਵਜੇ ਦੇ ਕਰੀਬ ਕਰੀਬ ਅਸੀਂ ਸਾਰੇ ਥਾਣੇ ਪਹੁੰਚ ਗਏ ਤੇ 8:30 ਦੇ ਕਰੀਬ ਸਾਰਾ ਜਿੰਨਾ ਵੀ ਕੋਈ ਜਿਹੜੇ ਵੀਰ ਸੀਗੇ ਸਾਡੇ, ਅਸੀਂ ਇਸ ਨਾਲ ਬੈਠੇ ਅੰਦਰ, ਏਸੀਪੀ ਆਇਆ ਐਸਐਚ ਛੁੱਟੀ ਤੇ ਸੀਗਾ, ਕਾਫੀ ਸੰਗਤ ਉਸ ਟਾਈਮ ਇੱਥੇ ਵੀ 3-4 ਵੀਰ ਸਨ ਸਾਡੇ, ਸਾਰੇ ਕਿਰਤੀ ਸਿੰਘ ਸੀਗੇ ਸਾਡੇ, ਉਹ ਇਮੀਡੀਏਟ ਪਹੁੰਚ ਗਏ ਸਾਰੇ ਸਾਰੇ, ਜਿਵੇਂ ਜਿਵੇਂ ਪਤਾ ਲੱਗਿਆ ਤੇ ਜਿਵੇਂ ਹੀ ਅਸੀਂ ਥਾਣੇ ਪਹੁੰਚੇ ਉਹ ਸਾਰੀਆਂ ਕਾਰਵਾਈਆਂ, ਸ਼ਾਇਦ ਉੱਥੇ ਕਾਫੀ ਉਸ ਏਸੀਪੀ ਰੂਮ ਦੇ ਅੰਦਰ ਅਸੀਂ ਇਕੱਲੇ ਲੀਡਰ ਨਹੀਂ ਸਨ, ਲੀਡਰ ਲੋਕ ਨਹੀਂ ਸਨ, ਸੰਗਤ ਵਿੱਚੋਂ ਵੀ ਜਿਹੜੇ ਬੰਦੇ ਸਨ ਜਿਹੜੇ ਵੀਰ ਇੱਥੇ ਹਾਜ਼ਰ ਸਨ ਉਹ ਵੀ ਉੱਥੇ ਸਨ, 50 ਦੇ ਕਰੀਬ ਕਰੀਬ ਅੰਦਰ ਉਸ ਟਾਈਮ ਉਹਦੇ ਵਿੱਚ ਹੋਣਗੇ, ਤੇ ਉਹਦੇ ਵਿੱਚ ਉਹਨਾਂ ਨੂੰ ਇਹੀ ਉਸ ਟਾਈਮ ਤਾਂ ਇਹ ਕਹਿ ਕੇ ਬਿਆਨ ਲਿਖ ਕੇ ਦਿਓ, ਪ੍ਰਧਾਨ ਸਾਹਿਬ ਨੇ ਜਿਹੜਾ ਲਿਖ ਕੇ ਦਿੱਤਾ ਉਸ ਦੇ ਆਧਾਰ ਤੇ ਆਪਾਂ ਅੰਦਰ ਇਕੱਲੀ 295 ਇਹ ਦੀ ਗੱਲ ਕਰਦੇ ਸੀ ਜਿਹਦੇ ਵਿੱਚ ਧਰਾਵਾਂ। ਮੇਰਾ ਸਵਾਲ ਇੱਥੇ ਪੁੱਛ ਲਓਗੇ, ਮੈਂ ਸਿਰਫ ਇੱਕ ਗੱਲ ਜਾਣਨਾ ਚਾਹੁੰਦਾ ਹਾਂ ਕਿ ਆਪ ਜੀ ਕਹਿ ਰਹੇ ਹੋ ਰਾਤੀ 8:30-8:30 ਤੱਕ ਸਾਰੀ ਕਾਰਵਾਈ ਹੋਈ, ਠੀਕ ਹੈ ਜੀ, ਹੁਣ ਜੇ 8:30 ਤੱਕ ਕਾਰਵਾਈ ਹੋਈ ਤੇ ਤੁਹਾਡਾ ਬਿਆਨ ਰਾਤੀ 10 ਵਜੇ ਤੋਂ ਬਾਅਦ ਦਾ ਉਹ ਜਿਹੜਾ ਵਾਇਰਲ ਹੋਇਆ ਜੀ, ਮੈਂ ਦੱਸੀ ਸਾਰੇ 10 ਵਜੇ ਹੈ ਨਾ, ਚੋਰੀ ਦੇ ਕੇਸ ਨੂੰ ਵੀ ਪੁਲਿਸ ਘੱਟੋ ਘੱਟ 4 ਦਿਨ ਖੰਗਾਲਦੀ ਹੈ, 2 ਦਿਨ ਲੱਭਦੀ ਹੈ,
ਇੱਥੇ 4 ਘੰਟੇ ਚ ਉਸਨੇ ਡਿਸੀਜਨ ਲੈ ਲਿਆ ਵੀ ਅਸੀਂ ਜੁਡੀਸ਼ੀਅਲ ਕਸਟਡੀ ਭੇਜਣਾ ਆ। ਮੇਰਾ ਸਵਾਲ ਤੁਹਾਡੇ ਨਾਲ ਵੀ ਹੈ ਕਿ ਕੀ ਅਸੀਂ ਜਿੰਨੇ ਕੁ ਉੱਥੇ ਮੌਜੂਦ ਸੀਗੇ ਆਮ ਸੰਗਤ ਨੂੰ ਛੱਡ ਕੇ ਜਿਹੜੇ ਸੀਨੀਅਰ ਮੌਜੂਦ ਸੀਗੇ ਉੱਥੇ ਜਿਹੜੇ ਆਗੂ ਤੌਰ ਤੇ ਮੌਜੂਦ ਸੀਗੇ ਕਿ ਉਹਨਾਂ ਜੋ ਕਿਸੇ ਨੇ ਇਸ ਗੱਲ ਦੇ ਉੱਤੇ ਗੱਲ ਨਹੀਂ ਕੀਤੀ ਵੀ ਅਸੀਂ ਜੁਡੀਸ਼ੀਅਲ ਕਸਟਡੀ ਜਾਣ ਹੀ ਨਹੀਂ ਦੇਣਾ, ਅਸੀਂ ਆਪਣਾ ਡਿਫੈਂਸ ਦਾ ਵਕੀਲ ਤੇਰੇ ਖੜਾ ਕਰਾਂਗੇ ਜਿਹੜਾ ਗੱਲ ਤੇ ਆਰਗਿਊ ਕਰੇਗਾ ਕਿ ਇਹਨੂੰ ਅਜੇ ਪੀਸੀ ਚਾਹੀਦੀ ਹੈ, ਇਹਨੂੰ ਜੁਡੀਸ਼ੀਅਲ ਕਸਟਡੀ ਨਹੀਂ ਚਾਹੀਦੀ। ਕਿਉਂ? ਕਿਉਂਕਿ ਇਹ ਜਾਂਚ ਹੋਣੀ ਬਾਕੀ ਹੈ ਵੀ ਇਹ ਝੂਠ ਬੋਲਦਾ, ਸੱਚ ਬੋਲਦਾ, ਇਹਨੂੰ ਕਿਸੇ ਨੇ ਪਿੱਛੋਂ ਭੇਜਿਆ ਤੇ ਨਹੀਂ ਸੀ, ਇਹੋ ਜਿਹੀ ਕੋਈ ਸਵਾਲ ਨਹੀਂ ਆਇਆ ਸਾਹਮਣੇ। ਸਾਰੇ ਜਾ ਚੁੱਕੇ ਸਨ 10:30 ਤੋਂ ਬਾਅਦ, ਠੀਕ ਹੈ। 12 ਵਜੇ ਤੱਕ ਮੈਂ ਥਾਣੇ ਰਿਹਾ, 12:10 ਤੇ ਸ਼ਾਇਦ ਮੈਂ ਉਧਰੋਂ 12:15 ਨਿਕਲਿਆ ਮੈਂ ਤੁਹਾਡੇ ਕੋਲ। ਜਦੋਂ ਮੈਂ ਲਾਈਵ ਪਾ ਕੇ ਨਿਕਲਿਆ, ਜਦੋਂ FIR ਦੀ ਕਾਪੀ ਉਹਨਾਂ ਨੇ ਸਾਨੂੰ ਦੇ ਦਿੱਤੀ, ਠੀਕ ਹੈ। ਉਸ ਤੋਂ ਬਾਅਦ ਉਸ ਟਾਈਮ ਵੀ ਅਸੀਂ ਜਦੋਂ ਇਹਨਾਂ ਨੂੰ ਪ੍ਰਧਾਨ ਸਾਹਿਬ ਉਹਨਾਂ ਨੂੰ ਸੇਵਾਦਾਰ ਜਿਹੜੇ ਉਹ ਖੜੇ ਨੇ ਕਰਨੈਲ ਸਿੰਘ ਜੀ ਤੇ ਜਿਹੜੇ ਦੂਸਰੇ ਸੇਵਾਦਾਰ ਤੇ ਲੇਡੀਜ਼ ਦਾ ਬਿਆਨ ਸੀ, ਲੇਡੀਜ਼ ਦਾ ਬਿਆਨ 164 ਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦਿੱਲੀ ਸਟੂਡੀਓ ਵੱਲੋਂ ਮੈਂ ਹਰਵਿੰਦਰ ਸਿੰਘ, ਦਿੱਲੀ ਦੇ ਇਲਾਕੇ ਮਾਇਆਪੁਰੀ ਦੇ ਵਿੱਚ ਖਜਾਨ ਬਸਤੀ ਜਿੱਥੇ ਕਿ ਗੁਰਦੁਆਰਾ ਸਿੰਘ ਸਭਾ ਵਿਖੇ ਕੱਲ੍ਹ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ। ਇੱਕ ਸ਼ਰਾਰਤੀ ਅਨਸਰ ਵੱਲੋਂ ਆ ਕੇ ਇੱਥੇ ਨਾਅਰੇਬਾਜ਼ੀ ਕੀਤੀ ਗਈ ਹਿੰਦੂ ਰਾਸ਼ਟਰ ਦੇ ਨਾਮ ਲੈ ਕੇ, ਅਤੇ ਆਪਣੀ ਪੈਂਟ ਉਤਾਰ ਕੇ ਅਤੇ ਉਹਨੇ ਆਪਣੇ ਹੱਥ 'ਤੇ ਰੱਖ ਕੇ ਇੱਕ ਕੋਈ ਝੰਡਾ ਜਿਹਾ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਜਿਸ ਚੀਜ਼ ਨੂੰ ਵੇਖਦਿਆਂ ਹੋਇਆਂ ਦਿੱਲੀ ਦੀ ਸਾਰੀ ਸੰਗਤ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਵਧਿਆ, ਸਾਰਾ ਕੁਝ ਹੋਇਆ। ਅੱਜ ਅਸੀਂ ਇੱਥੇ ਇੱਕ ਵਾਰੀ ਪਹੁੰਚੇ ਹਾਂ ਦੁਬਾਰਾ ਵੀ ਉਹ ਸਾਰੇ ਘਟਨਾਕ੍ਰਮ ਨੂੰ ਇੱਕ ਵਾਰੀ ਸਮਝ ਸਕੀਏ ਅਤੇ ਸੰਗਤ ਦੇ ਸਾਹਮਣੇ ਰੱਖ ਸਕੀਏ ਵੀ ਇਹ ਸਾਰੀ ਸਾਜਿਸ਼ ਹੈ ਜਾਂ ਸ਼ਰਾਰਤ ਹੈ ਜਾਂ ਕੋਈ ਅਚਾਨਕ ਹੋਈ ਕਾਰਵਾਈ ਹੈ। ਇਸ ਗੱਲ ਨੂੰ ਸਮਝਣ ਵਾਸਤੇ ਅਸੀਂ ਜਦੋਂ ਇੱਥੇ ਪਹੁੰਚੇ ਹਾਂ, ਸਾਡੇ ਨਾਲ ਇੱਥੋਂ ਦੇ ਪ੍ਰਧਾਨ ਸਾਹਿਬ ਮੌਜੂਦ ਨੇ, ਇੱਥੋਂ ਦੇ ਵੀਰ ਸੰਗਤ ਤੌਰ 'ਤੇ ਜਿਹੜੇ ਨਾਲ ਸੇਵਾ ਕਰਦੇ ਨੇ ਉਹ ਮੌਜੂਦ ਨੇ, ਅਤੇ ਭਾਈ ਸਾਹਿਬ ਹੁਣੀ ਮੌਜੂਦ ਨੇ ਜਿਹੜੇ ਮੌਕੇ ਦੇ ਉੱਤੇ ਉਸ ਵੇਲੇ ਮੌਜੂਦ ਸਨ ਇੱਥੇ। ਸੋ ਭਾਈ ਸਾਹਿਬ ਜੀ, ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ, ਤੁਸੀਂ ਇੱਥੇ ਗ੍ਰੰਥੀ ਸਾਹਿਬ ਦੀ ਸੇਵਾ ਤੌਰ 'ਤੇ ਨਿਯੁਕਤ ਹੋ ਜੀ, ਸੇਵਾਦਾਰ ਹੋ ਜੀ ਤੁਸੀਂ। ਕੱਲ੍ਹ ਸ਼ਾਮੀ ਜਿਸ ਵੇਲੇ ਘਟਨਾ ਵਾਪਰਦੀ ਹੈ, ਆਪ ਜੀ ਉਸ ਵੇਲੇ ਇੱਥੇ ਮੌਜੂਦ ਸੀ, ਹੈ ਨਾ? ਅਤੇ ਇੱਕ ਛੋਟੇ ਜਿਹੇ ਰੂਪ ਤੁਸੀਂ ਦੱਸਣਾ ਚਾਹੋਗੇ ਵੀ ਵਾਪਰੀ ਕਿਸ ਤਰ੍ਹਾਂ ਸਾਰੀ ਘਟਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਅਕਤੀ ਆਉਂਦਾ ਜੀ, ਮੈਂ ਰਹਿਰਾ ਸਾਹਿਬ ਦਾ ਪਾਠ ਕਰ ਰਿਹਾ ਸੀਗਾ ਜੀ, ਅਤੇ ਵਿਅਕਤੀ ਆਉਂਦੇ ਸਨ ਨਾ ਜੋੜੇ ਨਾਲ ਹੀ ਲੈ ਕੇ ਆਇਆ ਸੀ ਕੱਛ ਦੇ ਵਿੱਚ ਬਾਹਰ। ਓਕੇ। ਅਤੇ ਉਹ ਕੱਛ ਦੇ ਵਿੱਚ ਫਿਰ ਉਹਨੂੰ 2 ਕਦਮ ਚੱਲਦੇ ਸਾਰ ਉਹਨੂੰ ਕੀ ਸੋਝੀ ਆਈ, ਉਹਨੇ ਜੋੜੇ ਬਾਹਰ ਹੀ ਰੱਖ ਦਿੱਤੇ ਗੇਟ 'ਤੇ। ਉਸ ਦੇ ਬਾਅਦ 'ਚ ਉਹ ਬੰਦਾ ਆਉਂਦੇ ਸਨ ਨੰਗੇ ਸਿਰ ਸੀਗਾ, ਮੈਂ ਰਹਿਰਾ ਸਾਹਿਬ ਜੀ ਦਾ ਪਾਠ ਕਰ ਰਹੇ ਸੀ, ਅਤੇ ਵਿਅਕਤੀ ਇੱਕ ਵੀਰ ਜੀ ਪਾਠ ਸੁਣਨੇ ਸਨ, ਉਹ ਹਰੇਕ ਵਾਰੀ ਰੋਜ਼ ਹੀ ਆਉਂਦੇ ਪਾਠ ਸੁਣਨ ਵਾਸਤੇ, ਅਤੇ ਉਹਨਾਂ ਨੇ ਛੇਤੀ ਛੇਤੀ ਭੱਜਦੇ ਦੌੜ ਕੇ ਸਾਹਿਬ ਉਹਦੇ ਸਿਰ 'ਤੇ ਰੁਮਾਲ ਰੱਖਿਆ ਵੀ ਰੁਮਾਲ ਲੈ ਲਓ। ਉਹ ਰੁਮਾਲ ਲੈਂਦੇ ਸਰ, ਉਹਦੇ ਬੰਨਿਆ ਰੁਮਾਲ 'ਤੇ ਇੱਕਦਮ ਬੈਠਦੇ ਸਰ, ਹਮੇ ਹਿੰਦੂ ਰਾਸ਼ਟਰ ਚਾਹੀਏ, ਹਮੇ ਹਿੰਦੂ ਰਾਸ਼ਟਰ ਚਾਹੀਏ। ਉਹਦੇ ਬਾਅਦ 'ਚ ਉਹਨੇ ਬੈਲਟ ਖੋਲ੍ਹਦੇ ਸਰ ਅਤੇ ਆਪਣੇ ਪੈਂਟ ਥੱਲੇ ਨੀਵੀਂ ਕਰਦੇ ਸਰ, ਅਤੇ ਨੰਗ ਵਸਤਰ ਹੋ ਕੇ ਗੁਰੂ ਸਾਹਿਬ ਦੇ ਅੱਗੇ ਬੈਠ ਗਏ, ਗੋਡੇ ਭਾਰ ਬਹਿੰਦੇ ਸਰ। ਉਸਨੇ ਕੱਪੜਾ ਕੱਢਿਆ, ਇੱਕ ਕੱਪੜੇ ਨੂੰ ਅੱਗ ਲਗਾਈ, ਅੱਗ ਲਗਾਉਣ ਦੇ ਬਾਅਦ 'ਚ ਉਹਨੇ ਹੋਰ ਕੀ ਕਰਨਾ ਸੀਗਾ, ਅੱਗੇ ਤਾਂ ਗੁਰੂ ਸਾਹਿਬ ਹੀ ਜਾਣ ਜਾਣੇ। ਇਹਨੇ ਸਾਡੇ ਸੇਵਾਦਾਰ ਭਾਈ ਚਰਨ ਸਿੰਘ ਜੀ, ਉਹ ਸਾਰੇ ਸੰਗਤ ਉਹਨਾਂ ਨੂੰ ਬੁਲਾ ਕੇ ਲਏ, ਅਤੇ ਆਉਂਦੇ ਸਰ ਉਹਨਾਂ ਨੇ ਇੱਥੇ ਪੈਂਟ ਦੇ ਨਾਲ ਹੀ ਫੜ ਕੇ ਅਤੇ ਬਾਹਰ ਲੈ ਗਏ। ਭਾਈ ਕੱਪੜਾ ਤੁਸੀਂ ਪਛਾਣਿਆ ਕਿਸ ਤਰ੍ਹਾਂ ਦਾ ਸੀ? ਓਕੇ ਸੀ। ਹਾਂਜੀ, ਸੰਤਰੀ ਰੰਗ ਦਾ ਸੀਗਾ, ਜਿਹੜਾ ਰਾਮ ਦੇ ਝੰਡੇ ਨੂੰ ਬਣਿਆ ਉਹ ਵਾਲਾ ਕੱਪੜਾ ਸੀ। ਅੱਛਾ, ਜਿਹੜੇ ਮਤਲਬ ਝੰਡੇ ਸਾਰੇ ਪਾਸੇ ਲੱਗੇ ਨੇ, ਉਸ ਦੇ ਉੱਪਰ ਓਮ ਵੀ ਲਿਖਿਆ ਹੋਇਆ ਸੀ। ਅੱਛਾ, ਹਾਂਜੀ, ਉਹ ਵੀ ਪੁਲਿਸ ਵਾਲੇ ਨੇ ਬਰਾਮਦ ਕੀਤਾ ਕਿ ਉਹਦੇ ਇੱਕ ਤੇ ਓਮ ਲਿਖਿਆ ਸੀ, ਇੱਕ ਇੱਥੇ ਸਾਰ ਲਿਖਿਆ ਸੀ, ਉਹ ਇਕੱਠਾ ਹੋ ਗਿਆ ਸੀ। ਠੀਕ ਹੈ। ਅਤੇ ਉਸ ਤੋਂ ਬਾਅਦ ਭਾਈ ਚਰਨ ਸਿੰਘ ਹੋਣੀ ਇੱਥੇ ਮੌਜੂਦ ਸਨ। ਭਾਈ ਸਾਹਿਬ ਜੀ, ਤੁਹਾਡੇ ਕੋਲੋਂ ਜਾਣਨਾ ਚਾਹਾਂਗੇ, ਜਦੋਂ ਇਹ ਘਟਨਾ ਵਾਪਰ ਗਈ ਇੱਥੋਂ ਦੀ, ਉਹਨੂੰ ਲੈ ਕੇ ਚਲੇ ਗਏ ਥੱਲੇ, ਥੱਲੇ ਜਾ ਕੇ ਉਹ ਕੀ ਬੋਲਦਾ ਰਿਹਾ ਜਾਂ ਕਿਸ ਤਰ੍ਹਾਂ ਦਾ ਉਹਦੇ ਹਾਵ ਭਾਵ ਸਨ? ਉਹ ਤੋਂ ਸਾਫ ਸਾਫ ਸਬਦ ਵਿੱਚ ਉਹ ਗੱਲ ਕਰਿਆ ਸੀ ਕਿ ਮੈਂ ਇੱਥੇ ਮਰਨ ਵਾਸਤੇ ਆਇਆ, ਮੈਂ ਬਹੁਤ ਪਰੇਸ਼ਾਨ ਹਾਂ ਜ਼ਿੰਦਗੀ ਤੋਂ, ਮੈਨੂੰ ਕੋਈ ਸਹਾਰਾ ਨਹੀਂ ਦੇ ਰਿਹਾ, ਔਰ ਮੈਨੂੰ ਤੁਸੀਂ ਜਾਣ ਤੋਂ ਮਾਰ ਦਿਓ, ਮੈਂ ਇੱਥੇ ਬੇਦੀ ਕਰਨ ਵਾਸਤੇ ਮੈਂ ਆਇਆ ਸੀ, ਔਰ ਕਿਹਾ ਮੈਨੂੰ ਪਤਾ ਹੈ ਕਿ ਪੰਜਾਬ ਵਿੱਚ ਵੀ ਇਸ ਤਰ੍ਹਾਂ ਕੋਈ ਕਰਦਾ ਹੈ, ਉੱਥੇ ਸਿੱਖ ਜਿਹਨੇ ਹੈਗੇ ਨੂੰ ਮਾਰ ਦਿੰਦੇ ਨੇ, ਅਤੇ ਮੈਂ ਮਰਨ ਵਾਸਤੇ ਇੱਥੇ ਆਇਆ ਹੈ, ਅਤੇ ਮੈਨੂੰ ਵੈਸੇ ਤੁਸੀਂ ਜਾਣ ਤੋਂ ਮਾਰ ਦਿਓ, ਬਸ ਇਹ ਗੱਲਾਂ ਕਰ ਰਿਹਾ ਸੀ। ਠੀਕ ਹੈ। ਉਸ ਤੋਂ ਬਾਅਦ ਤੁਸੀਂ ਫੋਨ ਕੀਤੇ? ਹਾਂ, ਫਿਰ ਮੈਂ ਆਪਣੇ ਗੁਰਦੁਆਰਾ ਸਾਹਿਬ ਪ੍ਰਧਾਨ ਸਾਹਿਬ ਨੂੰ ਫੋਨ ਕੀਤਾ ਸੀ ਅੰਕਲ ਜੀ ਨੂੰ, ਉਹ ਫਿਰ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਕਿ ਤੁਸੀਂ ਪੁਲਿਸ ਨੂੰ ਵੀ ਫੋਨ ਕਰ ਦਿਓ, ਅਤੇ ਮੈਂ ਪੁਲਿਸ ਨੂੰ ਫੋਨ ਕੀਤਾ ਸੀ, ਫਿਰ ਅੰਕਲ ਜੀ ਵੀ ਆ ਗਏ ਸੀ ਸੰਗਤ ਨੂੰ ਲੈ ਕੇ, ਅਤੇ ਉਸ ਤੋਂ ਬਾਅਦ ਉਹਨਾਂ ਦੇ ਸਾਹਮਣੇ ਪੁਲਿਸ ਤਕਰੀਬਨ ਕਿੰਨੀ ਕੁ ਦੇਰ ਤੱਕ ਪਹੁੰਚ ਗਈ? ਅਸੀਂ 10-15 ਮਿੰਟ ਬਾਅਦ ਪੁਲਿਸ ਆ ਗਈ, 10-15 ਮਿੰਟ ਪੁਲਿਸ ਪਹੁੰਚ ਗਈ ਸੀ। ਉਸ ਤੋਂ ਪਹਿਲੇ ਆਪਣੀ ਸੰਗਤ ਸੀ ਇੱਥੇ ਆ ਗਈ, ਜਿਸ ਵੇਲੇ ਉਹਨੂੰ ਤੁਸੀਂ ਇੱਥੋਂ ਦੀ ਥੱਲੇ ਲੈ ਗਏ, ਪੁਲਿਸ ਆ ਗਈ? ਪੁਲਿਸ ਨਹੀਂ ਆਈ ਸੀ। ਨਹੀਂ, ਜਦੋਂ ਪੁਲਿਸ ਆ ਗਈ ਉਸ ਤੋਂ ਬਾਅਦ ਉਸਨੂੰ ਲੈ ਕੇ ਜਾਣ ਲੱਗੇ ਸੀਗੇ ਇੱਥੋਂ ਦੀ
ਚੌਂਕੀ ਲੈ ਕੇ ਗਏ ਹਨਾ ਉਹਦੇ ਮਦਰ ਔਰ ਉਹਦੇ ਬ੍ਰਦਰ ਦਾ ਵੀ ਜ਼ਿਕਰ ਆ ਰਿਹਾ ਵੀ ਉਹ ਆਏ ਉਸ ਟਾਈਮ ਇੱਥੇ ਨਹੀਂ ਆਏ ਸੀ ਉਹ ਚੌਂਕੀ ਪਹੁੰਚੇ ਨੇ ਚੌਂਕੀ ਪਹੁੰਚੇ ਕਿੰਨੀ ਕੁ ਦੇਰ ਬਾਅਦ ਪਹੁੰਚੇ ਹੋਣਗੇ ਉਹ ਸਾਨੂੰ ਨਹੀਂ ਪਤਾ ਅੱਛਾ ਤੁਸੀਂ ਗੁਰਦੁਆਰਾ ਸਾਹਿਬ ਤੱਕ ਸੀਮਤ ਰਹੇ ਤੁਸੀਂ ਉਸ ਤੋਂ ਅੱਗੇ ਨਹੀਂ ਅਤੇ ਸਾਡੇ ਨਾਲ ਮੌਜੂਦ ਨੇ ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਤੁਸੀਂ ਦੱਸੋ ਕਿ ਜਦੋਂ ਤੁਸੀਂ ਪਹੁੰਚੇ ਹੋ ਉਦੋਂ ਤੱਕ ਸੰਗਤ ਇਕੱਠੀ ਹੋ ਚੁੱਕੀ ਸੀ ਸਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਉਸ ਵੇਲੇ ਤੱਕ ਸੰਗਤ ਥੋੜ੍ਹੀ ਆ ਗਈ ਸੀ ਜਿਹੜੇ ਗੁਰਦੁਆਰਾ ਸਾਹਿਬ ਹੈ ਸੁਖਨਲ ਤਿੰਨ ਪਰਿਵਾਰ ਰਹਿ ਰਹੇ ਹੈਗੇ ਨੇ ਉਹਨਾਂ ਨਾਲ ਬਹਿਸ ਕਰ ਰਿਹਾ ਸੀ ਹਮਾਰੇ ਹਨੂੰਮਾਨ ਜੀ ਵੀ ਤੋਂ ਨੰਗੇ ਘੁੰਮਦੇ ਤੇ ਕਿਉਂਕਿ ਲੇਡੀਜ਼ ਕਹਿ ਰਹੀ ਸੀ ਤੇਰੇ ਕੋਲ ਸ਼ਰਮ ਨਹੀਂ ਹੋਈ ਤੂੰ ਗੁਰਦੁਆਰੇ ਆ ਕੇ ਜੇ ਕੰਮ ਕਰ ਰਿਹਾ ਅੱਗੇ ਹਮਾਰੇ ਹਨੂੰਮਾਨ ਜੀ ਵੀ ਤੋਂ ਨੰਗੇ ਘੁੰਮਦੇ ਤੇ ਫਿਰ ਮੈਂ ਵੀ ਉਹਨੂੰ ਪੁੱਛਿਆ ਮੈਂ ਕਿਹਾ ਤੂੰ ਕਿਉਂ ਕਰਨਾ ਇਹਨੇ ਮੈਂ ਬੜੇ ਮੰਦਰ ਗਿਆ ਤਾਂ ਉਹਨਾਂ ਨੇ ਭੇਜਿਆ ਤਾਂ ਜਾਂ ਕੇ ਜੇ ਕੰਮ ਕਰ ਠੀਕ ਹੈ ਨਾ ਬਿਲਕੁਲ ਉਹਨੇ ਕਲੀਅਰ ਸ਼ਬਦਾਂ 'ਚ ਕਿਹਾ ਬਿਲਕੁਲ ਪਾਗਲ ਨਹੀਂ ਲੱਗਦਾ ਹੈਗਾ ਸੀ ਉਹ 'ਚ ਪਾਗਲ ਵਾਲੇ ਕੋਈ ਲੱਛਣ ਨਹੀਂ ਹੈਗੇ ਸੀ ਯਾਨੀ ਕਿ ਦਿਮਾਗੀ ਤੌਰ 'ਤੇ ਜੇ ਕਿਹਾ ਜਾਏ ਵੀ ਕਹਿੰਦੇ ਨੇ ਦਿਮਾਗੀ ਉਹਦਾ ਕੋਈ ਕਸਰ ਨਹੀਂ ਹੈ ਇਸ ਤਰ੍ਹਾਂ ਤੁਹਾਨੂੰ ਚੀਜ਼ ਨਜ਼ਰ ਆਈ ਹੋਵੇ ਬਿਲਕੁਲ ਨਹੀਂ ਬਿਲਕੁਲ ਮੈਂ ਇਕੱਲਾ ਥੋੜ੍ਹੀ ਹੈਗਾ ਜੇ ਵੀ ਹੋਰ ਵੀ ਸੰਗਤ ਆਈ ਸੰਗਤ ਨੇ ਥੋੜ੍ਹੀ ਵੀਡੀਓ ਵੀ ਬਣਾਈ ਉਹਦੇ ਜੇਬ 'ਚੋਂ ਤੰਬਾਕੂ ਦੀ ਪੁੜੀਆ ਵੀ ਨਿਕਲੀ ਹੈ ਬੀੜੀ ਵੀ ਨਿਕਲੀ ਹੈ ਇੱਕ ਹੋਰ ਵੱਡਾ ਰੁਮਾਲ ਵੀ ਨਿਕਲਿਆ ਅਤੇ ਅਸੀਂ ਤਾਂ ਹੱਥ ਲਗਾ ਨਹੀਂ ਸਕਦੇ ਫਿਰ ਉਹਨੂੰ ਕਿਹਾ ਰੱਖ ਇਸ ਕੋਲ ਜੇਬ ਮੈਂ ਲਾਈਟਰ ਵੀ ਉਹਦੇ ਕੋਲ ਹੈਗਾ ਸੀ ਠੀਕ ਹੈ ਅਤੇ ਫਿਰ ਇੰਨੀ ਦੇਰ ਨੂੰ ਪੁਲਿਸ ਆ ਗਈ ਅਤੇ ਪੁਲਿਸ ਜਿਹੜੀ ਹੈ ਨਾ ਬੀਟ ਆਫਿਸ ਲੱਗ ਗਈ ਹੈ ਸਾਡੇ ਇੱਥੋਂ ਹੋਏਗਾ 200-300 ਕਦਮ 'ਤੇ ਉੱਥੇ ਲੈ ਗਏ ਆਪ ਜੀ ਉੱਥੇ ਗਏ ਸੀ ਨਾ ਗਏ ਸੀ ਸਾਰੇ ਉੱਥੇ ਗਏ ਸਾਰੀ ਪਬਲਿਕ ਉੱਥੇ ਇਕੱਠੀ ਹੋ ਗਈ ਸੀ ਫਿਰ ਉੱਥੇ ਜਿਹੜਾ ਹੈਗਾ ਉਹਦੀ ਜਿਹੜੀ ਹੈਗਾ ਭਰਾ ਆ ਗਿਆ ਫਟਾਫਟ ਹੀ ਪਾਗਲ ਨੇ ਥੱਪੜ ਮਾਰੇ ਨੇ ਪਰ ਉਹਦੇ ਨਾਲ ਕੀ ਹੁੰਦਾ ਹੈਗਾ ਪਾਗਲ ਨੇ ਗੁਰਦੁਆਰੇ ਆ ਕੇ ਸਭ ਕੁਝ ਕਰਨਾ ਆਪਣੇ ਘਰ ਕਿਉਂ ਨਹੀਂ ਕਰਦਾ ਸੜਕ ਤੇ ਕਿਉਂ ਨਹੀਂ ਕਰਦਾ ਇਸ ਵਾਸਤੇ ਤੇ ਬਾਕੀ ਉਹਦੇ ਗੁਰਦੀਪ ਸਿੰਘ ਤੁਸੀਂ ਵੀ ਇੱਥੇ ਆਪਣਾ ਦੱਸਣਾ ਚਾਹੋਗੇ ਕੁਛ ਇਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਕਿ ਉਹ ਪਾਗਲ ਸੀ ਜਾਂ ਉਹਦੇ ਨਹੀਂ ਵੀਰ ਜੀ ਨਹੀਂ ਉਹ ਪਾਗਲ ਨਹੀਂ ਸੀਗਾ ਇਹ ਸਾਰਾ ਕਾਰਾ ਜਿਹੜਾ ਵਾਪਰਿਆ ਹੈ ਇਹ ਸਾਰਾ ਪ੍ਰੀ ਪਲੈਨਡ ਸੀਗਾ ਕਿਉਂਕਿ ਅਸੀਂ ਸਾਰੀ ਚੀਜ਼ਾਂ ਨੂੰ ਜੇ ਬਚਨੇ ਆ ਤੇ ਉਹ ਪਹਿਲੇ ਹੀ ਪੇਪਰ ਲੈ ਕੇ ਉਹਦਾ ਭਰਾ ਖੜਾ ਹੋ ਜਾਂਦਾ ਹਲੇ ਉਹਨੂੰ ਬੀਟੀ ਚਕਾਰ ਹਲੇ ਥਾਣੇ ਵੀ ਨਹੀਂ ਪਹੁੰਚਿਆ ਬੀਟੀ ਚਕਾਰ ਉਹਦਾ ਭਰਾ ਪਹੁੰਚ ਜਾਂਦਾ ਕਿ ਬਈ ਮੇਰਾ ਭਰਾ ਪਾਗਲ ਹੈਗਾ ਉਹਦੀ ਮਾਂ ਵੀ ਜੇ ਪੁੱਤਰ ਨੂੰ ਮਾਰ ਪੈ ਰਹੀ ਹੋਵੇ 500 ਬੰਦਿਆਂ ਦਾ ਘੇਰਾ ਪਿਆ ਹੋਵੇ ਤੇ ਮਾਂ ਦਾ ਸਾਹ ਐਵੇਂ ਨਿਕਲ ਜਾਂਦਾ ਨਾ ਉਹਦੀ ਮਾਂ ਇੰਝ ਕਰ ਅਥਰੂ ਅੱਖਾਂ ਇੰਝ ਕਰ ਤੇ ਨਾ ਉਹਦੇ ਹਾਵ ਭਾਵ ਕੋਈ ਚੇਂਜ ਨੇ ਇੱਦਾਂ ਹੀ ਖੜੇ ਨੇ ਕਿ ਬਈ ਕੁਛ ਹੋਇਆ ਹੀ ਨਹੀਂ ਇਹ ਉੱਥੇ ਹੀ ਹੁੰਦਾ ਇਹਦੀ ਜੜਾਂ ਕਿੱਥੇ ਤੱਕ ਜਾ ਰਹੀਆਂ ਨੇ ਇਹ ਤਾਂ ਹੁਣ ਅਕਾਲ ਗੁਰੂ ਸੱਚੇ ਪਾਤਸ਼ਾਹ ਹੀ ਜਾਣੇ ਲੇਕਿਨ ਸਾਨੂੰ ਇਹ ਚਾਹੀਦਾ ਕਿ ਸਿੱਖ ਸੰਗਤ ਨੂੰ ਅੱਖ ਦਾ ਡਰ ਸਾਡਾ ਖਤਮ ਹੁੰਦਾ ਜਾ ਰਿਹਾ ਸਾਨੂੰ ਜਿਹੜੇ ਅਸੀਂ ਸਾਵਧਾਨਤਾ ਜਿਹੜੀ ਸਾਡੀਆਂ ਹੋਣੀਆਂ ਚਾਹੀਦੀਆਂ ਨੇ ਉਹ ਖਤਮ ਹੁੰਦੀ ਜਾ ਰਹੀ ਨੇ ਇਸ ਕਰਕੇ ਤਾਂ ਸਾਹਮਣੇ ਵਾਲੇ ਦਾ ਹਿੰਮਤ ਪੈਂਦੀ ਹੈ ਕਿ ਬਈ ਇਹ ਹੀ ਆਸਾਨ ਹੈ ਗੁਰੂ ਘਰ ਵਿੱਚ ਕਰ ਜਾਵਾਂਗੇ ਜਿਹੜੇ ਕੱਲ੍ਹ ਉਹ ਸ਼ਖਸ ਜਦੋਂ ਇੱਥੇ ਆਇਆ ਅਤੇ ਉਹਦੇ ਸਿਰ 'ਤੇ ਰੁਮਾਲ ਬੰਨਣ ਵਾਲੀ ਜਿਹੜੀ ਗੱਲ ਆਈ ਹੈ ਨਾ ਉਹ ਵੀਰ ਗੁਰਮੀਤ ਸਿੰਘ ਦੇ ਨਾਲ ਵਾਪਰੀ ਸੀ ਵੀਰ ਜੀ ਤੁਸੀਂ ਉਸ ਵੇਲੇ ਮੌਜੂਦ ਸੀ ਕੀ ਹੋਇਆ ਸੀ ਮੈਂ ਉਸ ਸਮੇਂ ਬੈਠਿਆ ਸੀ ਇੱਧਰ ਅਤੇ ਮੇਰੇ ਸਾਹਮਣੇ ਬੰਦਾ ਆਇਆ ਅੱਗੇ ਜਾ ਕੇ ਮਤਲਬ ਨੰਗੇ ਸਿਰ ਹੈਗਾ ਸੀ ਉਹਨੇ ਕੁਛ ਪਾਇਆ ਨਹੀਂ ਹੈਗਾ ਸੀ ਉਹਦੇ ਸਿਰ 'ਤੇ ਰੁਮਾਲ ਬੰਨ ਲਿਆ ਉਹ ਫਿਰ ਮੁੜ ਕੇ ਪਿਆ ਵੀ ਤੂੰ ਰੁਮਾਲ ਬੰਨ ਲਿਆ ਉਹਨਾਂ ਨੇ ਇਹਦਾ ਹੱਥ ਕਰਕੇ ਖੜਾ ਹੋਇਆ ਅਤੇ ਫਿਰ ਮੈਂ ਜੋ ਰੁਮਾਲ ਬੰਨ ਕੇ ਬੈਠਾ ਉਹਨੇ ਆਪਣੇ ਬੈਡ ਖੋਲ੍ਹ ਕੇ ਕੋਈ ਕੱਪੜਾ ਜਿਹਾ ਨਿਕਾਲਿਆ ਉਹ ਅੱਗ ਲਗਾ ਲਿਆ ਸੀ ਠੀਕ ਹੈ ਉਹ ਫਿਰ ਮੈਂ ਫਟਾਫਟ ਭਾਈ ਸਾਹਿਬ ਨੂੰ ਸਭ ਨੂੰ ਆਵਾਜ਼ ਮਾਰੀ ਕਿ ਵੀ ਇਹਨੂੰ ਕੋਈ ਤਰੀਕੇ ਸੀ ਬਾਹਰ ਲੈ ਆਇਆ ਥੱਲੇ ਲੈ ਕੇ ਹਾਂਜੀ ਥੱਲੇ ਲੈ ਕੇ ਫਿਰ ਸਾਰੇ ਭਾਈ ਸਾਹਿਬ ਨੇ ਇਕੱਠੇ ਹੋਏ ਅੱਗ ਉੱਧਰ ਲਗਾ ਚੁੱਕਿਆ ਸੀ ਉਹ ਹਾਂ ਅੱਗ ਉਸ ਚੀਜ਼ ਨੂੰ ਲਗਾ ਕੇ ਉਹਨੇ ਆਪਣੇ ਹੱਥ ਦੇ ਉੱਤੇ ਕੁਛ ਹੱਥ ਲੈ ਦਿੱਤਾ ਸੀ ਉਸ ਨੇ ਲਾਈਟਰ ਔਰ ਉਹ ਝੰਡਾ ਜਿਹੜਾ ਸੀ ਝੰਡਾ ਹੀ ਲੈ ਦਿੱਤਾ ਸੀ ਅਤੇ ਫਿਰ ਉਸਨੂੰ ਅਸੀਂ ਕਸੀਟ ਕੇ ਬਾਹਰ ਲੈ ਪਕੜ ਕੇ ਬਾਹਰ ਇੱਕ ਮੌਕੇ ਦੇ ਉੱਤੇ ਦੂਜੇ ਵੀਰ ਜਿਨ੍ਹਾਂ ਦੇ ਸਾਹਮਣੇ ਸਾਰੀ ਘਟਨਾ ਵਾਪਰੀ ਜੀ ਕਿ ਕਿਸ ਤਰ੍ਹਾਂ ਉਸ ਸ਼ਖਸ ਨੇ ਕੀਤਾ ਰੁਮਾਲ ਇਹਨਾਂ ਵੀਰਾਂ ਨੇ ਬੰਨਿਆ ਉਹਦੇ ਸਿਰ 'ਤੇ ਅਤੇ ਉਸ ਤੋਂ ਬਾਵਜੂਦ ਉਹ ਜਿਹੜੀ ਚੀਜ਼ ਕਿਉਂਕਿ ਉਹ ਕੁਛ ਹੋਰ ਸਾਜਿਸ਼ ਆਇਆ ਸੀ ਵੀਰਾਂ ਨੂੰ ਇਸ ਵੀ ਸ਼ਾਇਦ ਪਰ ਭੁਲੇਖੇ ਆ ਗਿਆ ਨਹੀਂ ਰੁਮਾਲ ਬੰਨਿਆ ਥੋੜ੍ਹੇ ਸਿਰ 'ਤੇ ਰੁਮਾਲ ਬੰਨ ਦਿਓ ਅਦਬ ਸਤਿਕਾਰ ਦੇ ਲਈ ਪਰ ਉਹ ਕਿਸੇ ਹੋਰ ਸੋਚ ਦੇ ਨਾਲ ਆਇਆ ਸੀ ਅਤੇ ਉਹ ਆਪਣੀ ਕਾਰਵਾਈ ਦੇ ਵਿੱਚ ਉਸ ਵਕਤ ਸ਼ਾਮਿਲ ਸੀ